प्राइम एशिया टैलीविजन वेख रहे समुचे दर्शकों दविंदर सिंह बैनीपाल वालों प्यार अते अदब सहित सत श्री अकाल। प्राइम टाइम विद बैनीपाल विच तुहाडा सभना का हार्दिक स्वागत है। दोस्तों अज पंजाब दे एक नामवर गीतकार नूं मैं तुहाडे रूबरू करन जा रहा हाँ। उन्हां दे गीत उन्हां चोटी दे गायक कलाकारां दे हिस्से आ गए जिन्हां नूं लोक वेखना सुनना लोचदे है तरसदे है। जे मैं गल करां सब तो वड्डी छाल जदों वजदी है तो लोग उस नूं कहिंदे ने कि इस तों उत्ते होर कोई छाल नहीं हो सकती। वो छाल माना दे मान जनाब गुरदास मान साहब। जिस गीतकार की शुरुआत गुरदास मान साहब तो हुई होवे तुसी अंदाज़ा ला सकते हो कि वह कलम किहो जी होएगी। अपना पंजाब होवे लगभग हर एक पंजाबी ने शिद्दत नाल सुनिया तो सुन रहा है। एक वारी वेखना चाहुंदा हाँ तेरा किहो जिहा पंजाब बिलो जनाब हंस राज हंस। साडे वाला वेला काका चंगा हुंदा सी। मलकीत सिंह ये पंजाबी दे तन ओ तनंतर गायक कलाकार ने जिन्हों लोग वेखना सुनना तरसते ने। पर जदों गल की करी किते मिल रब्बा दिल्ली ते लाहौर दा गिल हरदीप भी छा गए अते इस गीतकार ने ते कमालां कर छड़ियां। एक तो बाद एक ओ गीत आए जिहड़े पंजाबी सभ्याचार की असल दे विच तर्जमानी करते रहनगे। मेरी मुराद है कलम दे तनी जनाब मक्खण बराड़ साहब अज साडे मेहमान ने। आओ उन्हां दे नाल गलबात करिए। बाई जी सत श्री अकाल जी। हाँ सत श्री अकाल जी बैनीपाल साहब तुहानू भी ते प्राइम एशिया देखण वाले सारे। बाई जी मैनू ये दस्यो मैं जिस तरह इंट्रो च कह रहा सी बहुत साबित कदमी तुहाडी शुरुआत हुई है। हाँ जी गुरदास मान साहब तो गीत रिकॉर्ड करवाउणा बहुत वड्डी गल है जी। ये सारा होया किवें सी? ये असल च जी साडे टोरंटो शहर दे विच आए सी गुरदास मान साहब जी। तो उन्हें एक दोस्त ने परम सिद्धू जी तो मेरे भी दोस्त ने तो असी उन्होंने घर बैठे सके तो मान साहब ने थोड़ा जि गल बात हादसे वाली जोक वगैरह सुन सुना का शौक है वह तुम करते भी कमाल। हाँ जी तो वह मैंने कह लगे बराड़ यार सुना कोई गलबात सुना। हाँ। मेरे मूँह निकलिया मैं यार गलबात नहीं मैं गीत लिखे। अच्छा तो सुनाव मैंने कहता अच्छा चल सुना। वो मेरे मूँह मैंने याद से। अच्छा जो मैं सुनाया मैंने कहता यार मैं कल गाऊँ अगले दिन ही शो से। अच्छा फिर उ हाँ जी बिल्कुल। तो मैं उन्होंने घरों पेन से पेपर पढ़िया तो मैं लिख के उन्होंने देता। अच्छा तो अगले दिन वो जो उन्हों का प्रोग्राम से तो मैं अपने यार दोस्तों दसिया मैं कहा यार भी अज अपना गाना गाँवना गुरदास मान ने। अच्छा तो आप चलीए वह मैंने कहते वो किसी के गीत नहीं गाँव एवं तेन कित कहता होना तो तू रहन दे आप नहीं जाएगा जी। तो सच्ची गल तुम पुछो भी अगे नहीं गए शो देखनी शो देखने नहीं गए। अच्छा तो वह की किया मेरा लड़का गया से छोटा। अच्छा जी जो मान साहब ने तीन एक गीत गा के तो फिर कह लगे भी मैंने कल ही गीत मिले थोड़े इतने रहा मखण बराड़ तो इतने हैगा तो आवे स्टेज पर। तो उन्होंने एक बार बोलिया जो नहीं आया तो फिर मेरा लड़का उठ के खड़ा हो गया कहता जी वो तो आए नहीं तो मैं आया। अच्छा कहते अच्छा अच्छा ठीक है लो जी कहते भी गीत जोड़ा है मैं कल ही मिलया मैनू तो हजे गिला ही है। अच्छा तो उन्होंने जी उ गाया गाया कि मतलब लोगों ने इन्ना स्वीकार किया उस तो बाद फिर उन्होंने इतने आके गाया। फिर हाँ जी इतों वैनकूवर तो बाद फिर उन्होंने मैंने फोन गया मैंने कहने लगे भी हो गया रिकॉर्ड कहते। अच्छा कहना भी इन्ना लोगों ने पसंद किया वो तो वह मतलब जोड़ा गीत सगा क्योंकि गीत लोग गीत वह हों जहाँ हर बंद लगे भी मेरी गल है ये मेरे वास्ते लिखी है भावें जोड़ा भी सुने कोई भी हो बेशक की तो इस करके फिर जो गीत सू पता ही है। तो खास करके मैं बजुर्ग से रामू वाली आ। अच्छा जी करनैल सिंह पारस पारस वो जिम्मे गल शुरुआत की ना वो मैंने कहता भी आम तौर पर जो पहला गीतकार कहता गीत लिखता तो मोगे पहुँचता फिर कहता उस बाद लुधियाने रिकॉर्डिंग होंगी है तो फिर उत्थे तकर पहुँचता उत्थों के कलाकार हेठों शुरुआत करता जी। हाँ जी पासों कर हाँ मैंने कहता तू तो सीधा ही बॉम्बे जा मारिया कहता गीत तो उदो गुरदास मान साहब उत्थे बॉम्बे रेंदे होंदे सी। हाँ जी अच्छा मैंने दसो इस तो पहला किन्ने क गीत लिखे से पहला ट्राई की कद किसी होर देने की? हाँ जी बड़ी की ट्राई वगैरह भी की हुई सी लेकिन मतलब कोई मैं इन्ना सगा कि मैं जी शुरुआत करा जड़ियाँ मैं जो मैं किसी को सुना अपने यार दोस्तों बह के जनते सुनते होंगे सके मैंने आँदे होंगे यार तेरे जो गीत है ना ये किसी बहुत ही वधिया कलाकार के गाने वाले है। अच्छा इन्हों कित एवें ना किसी को फड़ा के जे मेरा गीत जोड़ा सगा दो तीन साल हरभजन मान को भी रहा। अच्छा हरभजन ने रिकॉर्ड कराया नहीं कराया क्यों? बस वो पता नहीं उन्होंने दिमाग चाहगा कुछ भी मैं ये समझ नहीं लग रही भी मैं ढोल ढमके गाव कि सैड जहाँ गाव जिदा किदा नहीं उन्होंने समझ नहीं आई जब गुरदास मान साहब समझ आ गई वह आ गई। हाँ जी अच्छा और आ गई कि उन्होंने मैं पूछा फिर गुरदास मान साहब बाद मैं यार तुम बिना पढ़े तो गीत किमें गाता है। हाँ। एक दिन पहला तुम्हें मिले मैंने कहते मैं एक बार घर जो तुरन लगा तो टॉयलेट बह के पढ़िया अच्छा रज जाते कार्च पढ़िया बस तो कहते मैंने पता लग गया भी पहले
ਸਾਗ ਦੀ ਗੱਲ ਕੀਤੀ ਹੈ, ਦੂਜੇ 'ਚ ਤਾਸ਼ ਦੀ ਗੱਲ ਕੀਤੀ ਹੈ, ਤੀਜੇ 'ਚ ਤਾਰਿਆਂ ਦੀ ਗੱਲ ਕੀਤੀ ਹੈ, ਅਤੇ ਫਲਾਨੀ ਗੱਲ ਕੀਤੀ ਤਾਂ ਕਹਿੰਦੇ ਮੇਰੇ ਮੂੰਹ 'ਚੋਂ ਨਹੀਂ ਯਾਦ ਹੋ ਗਏ। ਇੱਕ ਕੁਲਦੀਪ ਪਾਰਸ ਦਾ ਗੀਤ ਆਪਣੇ ਵੇਲਿਆਂ 'ਚ ਬੜਾ ਹਿੱਟ ਹੋਇਆ ਸੀ, ਜਦ ਘਰ ਵਿੱਚ ਕਾਕਾ ਜੰਮ ਜਾਵੇ ਜਾਂ ਕਿਸੇ ਨੂੰ ਕੋਈ ਗਮ ਖਾਵੇ, ਕੋਈ ਵੋਟਾਂ ਦੇ ਵਿੱਚ ਹਾਰ ਜਾਵੇ ਜਾਂ ਯਾਰ ਗਦਾਰੀ ਕਰ ਜਾਵੇ, ਗੱਲ ਮੁੱਕਦੀ ਜਾ ਕੇ ਦਾਰੂ 'ਤੇ, ਪੰਜਾਬੀ ਸੁਭਾਅ ਦੀ ਗੱਲ ਸੀ ਬਿਲਕੁਲ। ਤੁਸੀਂ ਵੀ ਇਹਦੇ ਵਿੱਚ ਗੱਲ ਕੀਤੀ, ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਸਮੇਂ ਸਮੇਂ 'ਤੇ ਬਹੁਤ ਸਾਰੇ ਲੋਕ ਕਟਾਕਸ਼ ਕਰਦੇ ਰਹੇ ਆ, ਹਾਲਾਂਕਿ ਪੰਜਾਬੀ ਸੁਭਾਅ ਦਾ ਭਾਵੇਂ ਇੱਕ ਹਿੱਸਾ ਹੈ। ਬਿਲਕੁਲ, ਤੁਹਾਡੇ ਨਾਲ ਕਦੇ ਇਸ ਮਾਮਲੇ 'ਤੇ ਗੱਲ ਹੋਈ? ਹਾਂਜੀ, ਬੜੀ ਬਹੁਤ ਵਾਰੀ ਮੈਂ ਆਪਣੇ ਆਪ ਹੀ ਸ਼ੁਰੂ ਕਰ ਲੈਂਦਾ ਹੁੰਦਾ, ਕਈ ਵਾਰੀ ਜਦੋਂ ਇੰਟਰਵਿਊ 'ਤੇ ਜਾਈਦਾ ਕਿ ਮੈਨੂੰ ਪਤਾ ਜਿਹੜਾ ਇੰਟਰਵਿਊ ਕਰਨ ਵਾਲਾ ਉਹਨੇ ਸਵਾਲ ਕਰਨਾ ਹੀ ਕਰਨਾ। ਅੱਛਾ ਜੀ। ਤਾਂ ਫਿਰ ਮੈਂ ਉਹਨਾਂ ਲੋਕਾਂ ਨਾਲ ਇਹ ਗੱਲ ਕਰਦਾ ਹੁੰਦਾ ਵੀ ਪਹਿਲੀ ਗੱਲ ਤਾਂ ਇਹ ਸਾਡੇ ਇੱਕ ਸੱਭਿਆਚਾਰ ਦਾ ਇੱਕ ਅੰਗ ਹੈ, ਅਸੀਂ ਇਹਨੂੰ ਵੱਖਰਾ ਨਹੀਂ ਕਰ ਸਕਦੇ। ਆਪਾਂ ਦੇਖਦੇ ਹਾਂ ਹਰ ਵਿਆਹਾਂ ਸ਼ਾਦੀਆਂ 'ਤੇ ਦੇਖਦੇ ਹਾਂ ਜਾਂ ਜੋ ਵੀ ਆਪਣੀਆਂ ਫਿਲਮਾਂ ਦੇਖ ਲਓ ਪੰਜਾਬੀ ਦੀਆਂ, ਅਤੇ ਉਸ ਤੋਂ ਬਾਅਦ ਮੈਂ ਇਹ ਗੱਲ ਕਰਦਾ ਹੁੰਦਾ ਵੀ ਤੁਸੀਂ ਅੱਜ ਆਪਾਂ ਨੂੰ ਚੇਤੇ ਆ ਗਿਆ ਵੀ ਆਹ ਲਿਖਿਆ ਘਰ ਦੀ ਸ਼ਰਾਬ ਹੋਵੇ, ਇਸ ਤੋਂ ਪਹਿਲਾਂ ਤੁਸੀਂ ਗਾਣੇ ਸੁਣੇ ਹੋਣੇ, ਖਾਧੇ ਬਿਨਾਂ ਹਿਲਦੇ ਨਹੀਂ ਹੱਡ, ਪੀਤਿਆਂ ਬਿਨਾਂ ਨਹੀਂ ਘੁੱਟ ਸਰਦਾ, ਜੋੜਾਂ ਵਿੱਚ ਬਹਿ ਗਿਆ ਜੱਟ ਦੇ ਤੇਲੂ ਰਾਮ ਦੀ ਹੱਟੀ ਦਾ ਜਰਦਾ, ਤਿੰਨ ਨਸ਼ੇ ਇੱਕ ਲਾਈਨ 'ਚ ਹੀ ਗਿਣਤੇ ਜੀ, ਉਦੋਂ ਨਹੀਂ ਕਿਸੇ ਨੂੰ ਵੀ ਚੇਤਾ ਆਇਆ। ਫਿਰ ਦੂਸਰੀ ਗੱਲ ਮੈਂ ਇਹ ਵੀ ਕਹਿੰਦਾ ਹੁੰਦਾ ਵੀ ਚਲੋ ਜਿਹੜੇ ਕਿਸੇ ਦੇ ਵਿੱਚ ਜਾਂ ਜੇ ਕੰਟਰਾਡਕਟ ਹੀ ਕਰਨੀ ਤਾਂ ਉਹ ਹੋਣੀ ਵੀ ਚਾਹੀਦੀ ਹੈ। ਸੋ ਬਾਕੀ ਉਹਦੇ 'ਚ ਮੈਂ ਲਿਖਿਆ ਹੋਵੇ, ਬੰਦਾ ਕਹਿੰਦਾ ਮੈਂ ਰਾਜਾ ਹੋਵਾਂ, ਹੋਵੇ ਦੇ ਤੇ ਸੋਚ ਰਿਹਾ, ਹਾਂ ਹਾਂ, ਬਸ ਇਮੇਜੀਨੇਸ਼ਨ ਆਉਂਦੀ, ਇਮੇਜੀਨੇਸ਼ਨ ਆਉਂਦੀ ਜੀ। ਅੱਛਾ, ਮੈਨੂੰ ਦੱਸਿਓ ਜਦੋਂ ਹੁਣ ਤੁਸੀਂ ਦੱਸਿਆ ਕਿ ਮੈਂ ਸੁਣਾਉਂਦਾ ਸੀ ਜੀ, ਮੇਰਾ ਸਵਾਲ ਇਹ ਸੀ ਕਿ ਹੋਰ ਕਲਾਕਾਰਾਂ ਨੂੰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਰਭਜਨ ਨੂੰ ਤਾਂ ਤੁਸੀਂ ਫੜਾਇਆ ਜੀ, ਇਸ ਤੋਂ ਇਲਾਵਾ ਵੀ ਕਿਸੇ ਨੂੰ ਕਦੇ ਦਿਖਾਏ ਸੀ ਗੀਤ ਜਾਂ ਪਰਟੀਕੁਲਰ ਇਹੀ ਗੀਤ? ਹਾਂ ਨਹੀਂ, ਇਹ ਨਹੀਂ ਪਰਟੀਕੁਲਰ ਮੈਂ ਹੋਰ ਕਿਸੇ ਨੂੰ ਨਹੀਂ ਦਿਖਾਇਆ। ਉਸ ਤੋਂ ਬਾਅਦ ਜਿਹੜਾ ਮੇਰਾ ਸੀਗਾ ਕਰੀ ਕਿਤੇ ਮੇਲ ਰੱਬਾ ਦਿੱਲੀ ਅਤੇ ਲਾਹੌਰ ਦਾ, ਅੱਛਾ ਜੀ, ਉਹ ਅੰਗਰੇਜ਼ ਅਲੀ ਨੇ ਗਾਇਆ ਪ੍ਰੋਫੈਸਰ ਮੋਹਨ ਸਿੰਘ ਦੇ ਮੇਲੇ 'ਤੇ। ਅੱਛਾ ਜੀ, ਉਹ ਵੀ ਮੈਂ ਯਾਦ ਹੈ ਜੀ, ਕਿਹੜੇ ਸਾਲ 'ਚ ਗਾਇਆ? ਆਈ ਥਿੰਕ ਸੋ ਸੀਗਾ ਜੀ ਕੋਈ 95 ਦੇ ਵਿੱਚ। ਅੱਛਾ ਜੀ, ਅਤੇ 97 ਦੇ ਵਿੱਚ ਫਿਰ ਇਹ ਰਿਕਾਰਡ ਹੁੰਦਾ ਗਿੱਲ ਹਰਦੀਪ ਕੌਰ। ਹਾਂਜੀ, ਅੱਛਾ, ਅਤੇ ਉਸ ਤੋਂ ਬਾਅਦ ਸਰਦੂਲ ਸਿਕੰਦਰ ਨੇ ਰਿਕਾਰਡ ਕਰਾ ਲਿਆ ਇਹੀ ਗੀਤ। ਆਹੀ ਗੀਤ ਪੰਗੇ ਤੁਸੀਂ ਪਹਿਲਾਂ ਕਰ ਲੈਂਦੇ ਰਹੇ ਹੋ, ਕਰੀ ਕਿਤੇ ਮੇਰੇ ਰੱਬ, ਤੁਹਾਨੂੰ ਦੱਸੀ ਜਾਣਾ ਨਾ, ਮੇਰੇ ਜਿੰਨੇ ਵੀ ਗੀਤ ਰਿਕਾਰਡ ਹੋਏ ਨੇ ਹੁਣ ਤੱਕ ਉਹ ਪਹਿਲਾਂ ਸਟੇਜਾਂ 'ਤੇ ਚੱਲੇ, ਲੋਕਾਂ ਦੀਆਂ ਗੱਲਾਂ, ਲੋਕਾਂ ਦੀਆਂ ਗੱਲਾਂ ਜਦੋਂ ਸਟੇਜਾਂ 'ਤੇ ਪੁੱਛ ਕੇ ਲੋਕਾਂ ਨੇ, ਜਿਵੇਂ ਗਿੱਲ ਹਰਦੀਪ ਹੁਣ ਕਰਦਾ ਵੀ ਮੈਂ ਪਾਸ ਕਰਾਉਣਾ ਜੀ ਅਸੀਂ ਗਾਣਾ ਤੁਹਾਡੇ ਕੋਲੋਂ, ਤਾਂ ਉਹ ਉਸੇ ਤਰ੍ਹਾਂ ਹੀ ਮੇਰਾ ਇਸ ਮੇਰੀ ਸੋਚ ਸੀ ਕਿ ਮੇਰਾ ਅੱਜ ਤੱਕ ਮੈਨੂੰ ਇੱਕ ਮਾਣ ਹੋਰ ਵੀ ਗੱਲ ਦਾ, ਮੇਰਾ ਗਾਣਾ ਕਦੇ ਕਿਸੇ ਨੇ ਚੋਰੀ ਨਹੀਂ ਕੀਤਾ। ਨਹੀਂ, ਉਹ ਚੋਰੀ ਕੀ ਹੋਊ ਜਦ ਲੱਖਾਂ ਲੋਕਾਂ ਦੇ ਵਿੱਚ ਚਲਾ ਗਿਆ, ਪਹਿਲੇ ਪਤਾ ਕਿ ਮੱਖਣ ਬਰਾੜ ਦੀ ਮੋਹ ਲੱਗੀ ਦੇ ਵਿੱਚ ਵੀ ਚਲਿਆ ਗਿਆ, ਅਤੇ ਵੈਸੇ ਵੀ ਜਿਹਨੂੰ ਕਹੋ ਵੀ ਮੇਰੀ ਵਿਲੱਖਣਤਾ, ਇੱਕ ਵਾਰੀ ਅਸੀਂ ਕਾਫੀ ਗੀਤਕਾਰ ਬੈਠੇ ਸੀ ਵਿੱਚ ਦਵਿੰਦਰ ਖੰਨੇ ਵਾਲਾ ਵੀ, ਜੀ ਉਹ ਕਹਿਣ ਲੱਗੇ ਬਰਾੜ ਸਾਹਿਬ ਸੁਣਾਓ ਕੁਛ। ਅੱਛਾ, ਅਤੇ ਮੇਰੇ ਮੂੰਹੋਂ ਕੁਦਰਤੀ ਉਹੀ ਗੱਲ, ਮੈਂ ਕਿਹਾ ਯਾਰ ਵੀ ਆਮ ਤੌਰ 'ਤੇ ਜਦੋਂ ਆਪਾਂ ਬਾਹਲੇ ਗੀਤਕਾਰ ਹੁੰਦੇ ਹਾਂ ਅਤੇ ਇੱਕ ਦੂਜੇ ਦੇ ਗੀਤ ਆਈਡੀਏ ਚੋਰੀ ਹੋ ਜਾਂਦੇ, ਪੈਰੀਏ ਚੋਰੀ ਹੋ ਜਾਂਦੇ ਅੱਗੇ, ਮੈਨੂੰ ਉਹਦਾ ਬਰਾੜ ਸਾਹਿਬ ਤੁਹਾਡੀਆਂ ਦੋ ਲਾਈਨਾਂ ਕਿਸੇ ਨੇ ਚੋਰੀ ਕਰਨੀਆਂ ਅਤੇ ਬਾਕੀ ਲਿਓ ਕਿੱਥੋਂ, ਕਹਿੰਦਾ ਉਹ ਤੁਹਾਡੀ, ਕਹਿੰਦਾ ਲਾਈਨ ਹੀ ਵੱਖਰੀ ਹੈ। ਅੱਛਾ, ਮੈਨੂੰ ਇਹ ਦੱਸੋ, ਬਹੁਤ ਸਾਰੇ ਲੋਕ ਸ਼ਾਇਦ ਇਹ ਮੇਰੇ ਸਵਾਲ ਨਹੀਂ ਬਜਨੇ ਕਰ, ਜੀ ਕਈ ਵਾਰੀ ਹੁੰਦੇ ਜਿਸ ਤਰ੍ਹਾਂ ਹੁਣੇ ਤੁਸੀਂ ਗੱਲ ਕੀਤੀ ਹੈ ਗੀਤਕਾਰਾਂ ਕੋਲ ਬੈਠੇ ਹੋ, ਕਦੇ ਤੁਸੀਂ ਵੀ ਮਾੜੀ ਮੋਟੀ ਇੱਧਰੋਂ ਉੱਧਰੋਂ ਹੱਥ ਅਜ਼ਮਾਈ ਕੀਤੀ ਕਿ ਆਹ ਗਲੈਰ ਵਧੀਆ ਲੱਗੇ ਚੱਕ ਲਈ? ਬਿਲਕੁਲ ਨਹੀਂ ਜੀ, ਕਦੇ ਵੀ ਇਹੋ ਜਿਹੇ ਦਿਮਾਗ 'ਚ ਨਹੀਂ ਆ। ਮੈਂ ਸਮਾਂ ਨਾ ਜਿਹੜੇ ਜੋ ਵੀ ਗੀਤ ਮੈਂ ਹੁਣ ਤੱਕ ਲਿਖੇ ਆ ਉਹ ਮੈਂ ਇੱਕ ਤਾਂ ਪਹਿਲੀ ਗੱਲ ਤਾਂ ਜੋ ਮੈਂ ਆਪਦੇ ਹੱਥੇ ਹੰਢਾਇਆ, ਜੋ ਮੈਂ ਅੱਖਾਂ ਨਾਲ ਦੇਖਿਆ, ਜਿਹੜੇ ਲੋਕ ਜੋ ਮੈਂ ਦੇਖਦਾ ਦੁਨੀਆ ਦੇ ਉੱਤੇ ਹੋ ਕੀ ਰਿਹਾ, ਮੈਂ ਆਮ ਤੌਰ 'ਤੇ ਗੱਲ ਕਰਦਾ ਹੁੰਦਾ ਕਿ ਕਿਹੜਾ ਸੈਂਟ ਚੰਗਾ ਅਤੇ ਕਿਹਦੀ ਮਹਿਕ ਚੰਗੀ, ਉਹ ਕੀ ਜਾਣਦੇ ਜਿਨ੍ਹਾਂ ਨੇ ਸੁੰਘਿਆ ਨਹੀਂ ਅਤੇ ਡਾਲੀ ਨਾਲੋਂ ਕਿ ਤੋੜਿਆ ਦਸ ਮੈਨੂੰ ਜੇ ਵਾਲਾਂ ਵਿੱਚ ਮਸ਼ੂਕ ਦੇ ਟੁੰਗਿਆ ਨਹੀਂ ਅਤੇ ਸਭੇ ਨਿਯਮਤਾ ਮਾਂ ਦੇ ਦੁੱਧ ਅੰਦਰ, ਪਰ ਉਹ ਕੀ ਜਾਣਦੇ ਜਿਨ੍ਹਾਂ ਨੇ ਚੁੰਘਿਆ ਨਹੀਂ ਅਤੇ ਮੱਖਣ ਬਰਾੜਾ ਇਹ ਲਿਖਣ ਦਾ ਕੀ ਫਾਇਦਾ ਜਿਹੜੀ ਲਿਖਤ ਨੇ ਕਿਸੇ ਨੂੰ ਟੁੰਬਿਆ ਨਹੀਂ। ਟੁੰਬਣ ਦਾ ਮਤਲਬ ਮੇਰਾ ਕਹਿਣ ਦਾ ਵੀ ਜਿੰਨਾ ਚਿਰ ਉਹ ਬੰਦੇ ਨੇ ਸੁਣ ਲਿਆ ਅਤੇ ਸੁਣ ਕੇ ਕਹੇ ਵੀ ਵਾਕਿਆ ਹੀ ਸਹੀ ਗੱਲ ਹੈ। ਅੱਛਾ, ਫਿਰ ਜਦੋਂ ਉੱਥੇ ਆਈ ਆਪਾਂ ਮੁੜ ਕੇ ਜੀ, ਉੱਧਰ ਤੁਸੀਂ ਦੱਸ ਦਿਓ ਕਿ ਗਿੱਲ ਹਰਦੀਪ ਰਿਕਾਰਡ ਕਰਾ ਰਿਹਾ ਜੀ, ਉੱਧਰ ਸਰਦੂਲ ਜੀ ਰਿਕਾਰਡ ਕਰਾ ਰਿਹਾ, ਫਿਰ ਕੀ ਬਣਿਆ? ਉਹਨੇ ਕਰਾਤਾ ਜੀ ਰਿਕਾਰਡ, ਕਰਾਤਾ ਸਰਦੂਲ ਸਾਹਿਬ ਨੇ, ਅਤੇ ਮੈਂ ਉਦੋਂ ਅਗਲੇ ਸਾਲ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਮੇਰਾ ਗੀਤ ਉਹ ਆਪਣਾ ਪੰਜਾਬ ਹੋ ਗਿਆ ਸੀ ਅਤੇ ਮਗਰੇ ਮੈਂ ਸੋਚਦਾ ਸੀ ਵੀ ਇਹ ਆ ਜੇ, ਅਤੇ ਯਾਰ ਗੱਲ ਕੀ ਹੈ? ਮੈਨੂੰ ਕਹਿੰਦਾ ਬਸ ਅਗਲੇ ਸਾਲ ਆਪਾਂ ਕੱਢ ਦਾਂਗੇ। ਅੱਛਾ, ਮੈਂ ਕਿਹਾ ਵੀ ਚਲੋ ਠੀਕ ਹੈ। ਮੈਂ ਅਗਲੇ ਸਾਲ ਫਿਰ ਉਹਨਾਂ ਨੂੰ ਮਿਲਿਆ, ਮੈਂ ਕਿਹਾ ਵੀ ਆਪਣਾ ਉਹ ਗੀਤ ਜਿੱਦਾਂ ਕੀ ਬਣਿਆ? ਮੈਨੂੰ ਕਹਿੰਦਾ ਯਾਰ ਅਸਲ 'ਚ ਮੈਂ ਤੁਹਾਨੂੰ ਗੱਲ ਦੱਸਾਂ ਵੀ ਮੈਂ ਕਿਸੇ ਨੂੰ ਸੁਣਾਇਆ ਸੀ ਗੀਤ ਉਹ। ਅੱਛਾ, ਅਤੇ ਉਹ ਬੰਦਾ ਮੈਨੂੰ ਕਹਿੰਦਾ ਵੀ ਲਿਖਣ ਵਾਲੇ ਦੀ ਸੋਚ ਆ ਵੀ ਪਾਕਿਸਤਾਨ ਖਤਮ ਹੀ ਹੋ ਜੇ। ਅੱਛਾ, ਮੈਂ ਕਿਹਾ ਵੀ ਉਹ ਕਿਵੇਂ? ਮੈਨੂੰ ਕਹਿੰਦਾ ਤੂੰ ਜੋ ਉਹਦੇ 'ਚ ਲਿਖਿਆ ਵੀ ਮੁੱਕ ਜਾਣ ਹੱਦਾਂ ਬੰਨੇ ਗੱਡੀ ਜਾਵੇ ਸ਼ੂਕ ਦੀ। ਹਾਂ, ਉਹ ਮੈਂ ਕਿਹਾ ਇੱਕ ਮੇਲ ਮਿਲਾਪ ਹੈ ਜਾਂ ਕੁਛ ਹੋ ਰਿਹਾ, ਉਹ ਇਹਦੇ 'ਚ ਮੁੱਕਣ ਮੁਕਾਉਣ ਵਾਲਾ ਤਾਂ ਗੱਲ ਹੀ ਕੁਛ ਨਹੀਂ। ਮੈਂ ਉਹਨੂੰ ਕਿਹਾ ਵੀ ਕੋਈ ਨਹੀਂ ਤੂੰ ਰਹਿਣ ਦੇ, ਹੁਣ ਆਪਾਂ ਹੋਰ ਗੱਲ ਕਰਾਂਗੇ ਕੋਈ ਨਾ ਕੋਈ। ਅੱਛਾ, ਉਹਨਾਂ ਦਿਨਾਂ ਦੇ ਵਿੱਚ ਫਿਰ ਮੈਂ ਇਹ ਗੀਤ, ਹਾਂਜੀ, ਮਨਿੰਦਰ ਗਿੱਲ
ਤੇ ਮੈਨੂੰ ਫਿਰ ਸਦੂਰ ਹੱਸਣ ਲੱਗ ਮੈਨੂੰ ਕਹਿੰਦਾ ਮੈਂ ਗਾਇਆ ਕਰੂੰ ਮੈਂ ਗਾ ਲਾ ਤੂੰ ਗਾਉਣ ਨੂੰ ਤੁਹਾਨੂੰ ਮੈਂ ਤੈਨੂੰ ਹਟਾਉਂਦਾ ਗਾ ਪਰ ਹੁਣ ਤੁਸੀਂ ਇਹ ਰਿਲੀਜ਼ ਨਹੀਂ ਕਰ ਸਕਦੇ ਅੱਛਾ ਕਦੇ ਫਿਰ ਅੰਗਰੇਜ਼ ਨੇ ਨਹੀਂ ਗਲਾ ਕੀਤਾ ਨਹੀਂ ਉਹਨੇ ਤਾਂ ਕਿਉਂਕਿ ਉਹਨੂੰ ਤਾਂ ਸਿਰਫ ਉਸੇ ਦਿਨ ਵਾਸਤੇ ਦਿੱਤਾ ਗਿਆ ਸੀਗਾ ਉਹਨੇ ਉਹ ਵੀ ਆਪਣੇ ਜਸੋਵਾਲ ਸਾਹਿਬ ਨੇ ਮੈਨੂੰ ਕਹਿੰਦਾ ਨਹੀਂ ਯਾਰ ਤੂੰ ਮੁੰਡੇ ਨੂੰ ਅੱਜ ਗਾ ਲੈਂਦੇ ਕਹਿੰਦਾ ਚੱਲ ਕੋਈ ਗੱਲ ਨਹੀਂ ਚਲੋ ਠੀਕ ਹੈ ਜਦੋਂ ਤੁਸੀਂ ਹੁਣ ਦੂਸਰਾ ਗੀਤ ਹੈ ਤੁਹਾਡਾ ਜਿਹੜਾ ਗਿੱਲ ਹਰਦੀਪ ਕੋਲ ਰਿਕਾਰਡ ਹੁੰਦਾ ਜੀ ਇਹਦੇ ਤੋਂ ਬਾਅਦ ਫਿਰ ਕਿਹੜਾ ਗੀਤ ਆਇਆ ਜੇ ਦੂਸਰਾ ਗੀਤ ਉਸ ਤੋਂ ਤੀਸਰਾ ਗੀਤ ਜਿਹੜਾ ਮੇਰਾ ਆਇਆ ਸੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜੀ ਜਦੋਂ ਮੇਰਾ ਪੰਜਾਬ ਵਾਲਾ ਗੀਤ ਆਇਆ ਤਾਂ ਲੋਕਾਂ ਨੇ ਪੰਜਾਬ ਦੇ ਗੀਤ ਲਿਖਣੇ ਸ਼ੁਰੂ ਕਰਤੇ ਉਸ ਤੋਂ ਬਾਅਦ ਹੀ ਸਰਬਜੀਤ ਚੀਮਾ ਦਾ ਆਇਆ ਉਸ ਤੋਂ ਬਾਅਦ ਪਿਰਤ ਪਾਤੀ ਉਸ ਤੋਂ ਬਾਅਦ ਮੈਂ ਕਰੀ ਕਿਤੇ ਮੇਲ ਰੱਬਾ ਦਿੱਲੀ ਅਤੇ ਲਾਹੌਰ ਦਾ ਲਿਖਿਆ ਅਤੇ ਉਦੋਂ ਬਾਅਦ ਵੀ ਇਹ ਤਾਂ ਦੀਵਾ ਬਾਰੇ ਲਾਹੌਰ ਅਤੇ ਚਾਨਣ ਦਿੱਲੀ ਹੋਊਗਾ ਇਹ ਹੋਊਗਾ ਉਹ ਗੀਤ ਆਏ ਫਿਰ ਮੈਂ ਲਿਖਿਆ ਕਬੱਡੀ ਦਾ ਗੀਤ ਹਾਂ ਲਾਭ ਹੀਰੇ ਨੇ ਲਾਭ ਹੀਰੇ ਨੇ ਗਾਇਆ ਸੀ ਉਹਦੇ ਵਿੱਚ ਮੈਂ 21 ਖਿਡਾਰੀਆਂ ਦੇ ਨਾਂ ਪਾਏ ਸੀ ਉਹ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ ਗਾਗੋ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜਵਾਨਾਂ ਉਹ ਬਾਘਾ ਮਲਕਿਆਂ ਦਾ ਲਾਉਂਦਾ ਜੱਫੇ ਗਰਮੀ ਖਾ ਕੇ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ ਬਹੁਤ ਕਮਾਲ ਦਾ ਹਿੱਟ ਸੁਪਰ ਹਿੱਟ ਗੀਤ ਸੁਪਰ ਹਿੱਟ ਗੀਤ ਸੀਗਾ ਜੀ ਉਹ ਮਤਲਬ ਮੇਰਾ ਉਹ ਲਿਖਿਆ ਸੀ ਉਸ ਤੋਂ ਬਾਅਦ ਕਬੱਡੀ ਦੇ ਬਹੁਤ ਲੋਕਾਂ ਨੇ ਗੀਤ ਲਿਖੇ ਬਹੁਤ ਜ਼ਿਆਦਾ ਮਤਲਬ ਇੰਨੇ ਗੀਤ ਆਏ ਅਤੇ ਮਤਲਬ ਨਵਾਂ ਵਿਸ਼ਾ ਦੇ ਦਿੰਦੇ ਗੀਤਕਾਰਾਂ ਵਿਸ਼ਾ ਹੋ ਜਾਂਦਾ ਸੋ ਫਿਰ ਮੈਂ ਇੱਕ ਗੱਲ ਕਰਦਾ ਹੁੰਦਾ ਕਿ ਵੀ ਅਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ ਤੇ ਪਟਾ ਹੋਵੇ ਤਾਂ ਵੱਟਾ ਕੋਈ ਮਾਰਦਾ ਨਹੀਂ ਤੇ ਵੋਟਾਂ ਬਾਹਲੀਆਂ ਤੇ ਜਿੱਤਿਆ ਹੋਵੇ ਲੀਡਰ ਤੇ ਡਾਕਾ ਕਿਸੇ ਦਾ ਉਹ ਸਵਾਰਦਾ ਨਹੀਂ ਤੇ ਇੱਜ਼ਤ ਮਾਪਿਆਂ ਦੀ ਪੈਰਾਂ ਵਿੱਚ ਰੋਲੇ ਤੇ ਚੰਗਾ ਕੰਮ ਏ ਉਸ ਮਟਿਆਰ ਦਾ ਨਹੀਂ ਤੇ ਜਿਹੜੇ ਗਾਣੇ ਚੋਂ ਨਗੇਜ ਦੀ ਝਲਕ ਮਾਰੇ ਤੇ ਲਿਖਿਆ ਹੋਣਾ ਉਹ ਮੱਖਣ ਬਰਾੜ ਦਾ ਨਹੀਂ ਬਹੁਤ ਵਧੀਆ ਅੱਛਾ ਬਰਾੜ ਸਾਹਿਬ ਜਿਸ ਤਰ੍ਹਾਂ ਤੁਸੀਂ ਪੰਜਾਬੀ ਸੱਭਿਆਚਾਰ ਦੇ ਤੁਸੀਂ ਨੇੜ ਤੇੜ ਦੀਆਂ ਗੱਲਾਂ ਬਹੁਤੀਆਂ ਲਿਖਦੇ ਹੋ ਲਗਭਗ ਹੁੰਦੀਆਂ ਹੋ ਰਹੀਆਂ ਜੀ ਬਿਲਕੁਲ ਪੇਂਡੂ ਸੱਭਿਆਚਾਰ ਦੀਆਂ ਕਹਾਣੀਆਂ ਜਿਸ ਤਰ੍ਹਾਂ ਤੁਸੀਂ ਤੁਹਾਡੇ ਤੇ ਆਪ ਬੀਤੀਆਂ ਹੰਡਾਈਆਂ ਜਾਂ ਵੇਖੀਆਂ ਜਾਂ ਉਹ ਨੇ ਮੈਨੂੰ ਦੱਸੋ ਅੱਜ ਜਿਹੜਾ ਕੁਛ ਵਿਕ ਰਿਹਾ ਮਾਰਕੀਟ ਹਾਂ ਜੀ ਅੱਜ ਬਿਲਕੁਲ ਇਹ ਤੋਂ ਉਲਟ ਦੀ ਗੱਲ ਹੈ ਜੀ ਪਿੱਛੇ ਜੇ ਦੋ ਤਿੰਨ ਤਾਂ ਗੀਤਕਾਰਾਂ ਤੇ ਗਾਇਕਾਂ 'ਚ ਜੰਗੀ ਇਸ ਗੱਲ ਦੀ ਚੱਲ ਪਈ ਉਹ ਕਈ ਵਾਰੀ ਹਥਿਆਰ ਸਾਡੇ ਕੋਲ ਹੈ ਹੀ ਨਹੀਂ ਸਿਰਫ ਇੰਟਰਨੈਟ ਤੇ ਹੀ ਪੜ੍ਹੇ ਜਾ ਸਕਦੇ ਆ ਕਿਉਂਕਿ ਉਹ ਰਸ਼ੀਆ ਜਾਂ ਹੋਰਨਾਂ ਕੰਟਰੀਆਂ ਦੇ ਵਿੱਚ ਹੀ ਜੀ ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਜੋ ਤੁਸੀਂ ਲਿਖਦੇ ਹੋ ਅੱਜ ਖਰੀਦਦਾਰ ਬਹੁਤੇ ਉਸ ਚੀਜ਼ ਦੇ ਹੈ ਨਹੀਂ ਕਿ ਯਾਰ ਲਿਖਣ ਵਾਲਾ ਤਾਂ ਕੁਛ ਵੀ ਲਿਖ ਸਕਦਾ ਇਹ ਬੜੇ ਲੋਕ ਸਾਨੂੰ ਕਹਿੰਦੇ ਨੇ ਵੀ ਜਿਹੜੇ ਤੁਸੀਂ ਗਾਣੇ ਲਿਖਦੇ ਹੋ ਬਹੁਤੇ ਇੰਨੇ ਉਹਦੇ ਵਿਊ ਨਹੀਂ ਹੁੰਦੇ ਉਹ ਇੰਨੇ ਚੱਲਦੇ ਨਹੀਂ ਤੋ ਵਿਕਦੇ ਨਹੀਂ ਅਤੇ ਮੇਰੀ ਸੋਚ ਇਹ ਹੈਗੀ ਹੈ ਕਿ ਵੀ ਤੁਸੀਂ ਸਾਰੀ ਚੀਜ਼ਾਂ ਵੇਚਣ ਵਾਸਤੇ ਥੋੜ੍ਹਾ ਕਰਦੇ ਹੋ ਤੁਸੀਂ ਆਪਦੇ ਵਾਸਤੇ ਵੀ ਰੱਖੋ ਕੁਛ ਨਾ ਕੁਛ ਠੀਕ ਹੈ ਕਿ ਨਹੀਂ ਜੇ ਤੁਸੀਂ ਅੱਜ ਜਿਹੜੀ ਗੈਂਗਵਾਰ ਚੱਲ ਰਹੀ ਹੈ ਤੇ ਸਾਡੇ ਸਿਰਫ ਗਾਣਿਆਂ ਤੇ ਗਾਣਿਆਂ ਦਾ ਬਹੁਤ ਅਸਰ ਬਿਲਕੁਲ ਗਾਣਿਆਂ ਦਾ ਬਹੁਤ ਅਸਰ ਹੁੰਦਾ ਬੱਚਿਆਂ ਦੇ ਉੱਤੇ ਜੋ ਵੀ ਗੱਲ ਹੋ ਰਹੀ ਹੈ ਜੋ ਵੀ ਆਪਾਂ ਦੇਖਦੇ ਹਾਂ ਮੈਂ ਉੱਥੇ ਫੈਰ ਕਰਦਾ ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰ ਦੀ ਜਾਂ ਜਿੱਥੇ ਉਸ ਤਰ੍ਹਾਂ ਦੀਆਂ ਗੱਲਾਂ ਉਹ ਸਾਡੇ ਕਿਉਂ ਨਹੀਂ ਜਿਹੜੇ ਸਾਡੇ ਜਿਹਨੂੰ ਕਹ ਲਓ ਮੋਹਰੀ ਲੋਕ ਆਪਣੇ ਆਪ ਨੂੰ ਸਮਝਦੇ ਜਾਂ ਤੁਸੀਂ ਉਹਨੂੰ ਸਮਾਜਿਕ ਕਹਿ ਲਓ ਜਾਂ ਇਹਨੂੰ ਕਿਸੇ ਵਾਵਸਥਾ ਰਾਜਨੀਤਿਕ ਕਹਿ ਲਓ ਜਾਂ ਦੂਜੀ ਆਪਣੀ ਸ਼ਾਸਤ 'ਚ ਕਹਿ ਲਓ ਪਰ ਕਿਸੇ ਦਾ ਕੋਈ ਧਿਆਨ ਨਹੀਂ ਗਾ ਇਸ ਪਾਸੇ ਹਾਂ ਲਿਖਿਆ ਜਾ ਸਕਦਾ ਅਸੀਂ ਹੁਣ ਗਾਇਆ ਕਿ ਗੀਤ ਇਹਨੇ ਗਿੱਲ ਹਰਦੀਪ ਨੇ ਮੇਰਾ ਗਾਇਆ ਸੀਗਾ ਉਹ 'ਚ ਕਹਿੰਦਾ ਵੀ ਦੇਈ ਚੱਲ ਗੇੜੇ ਜੱਟੀਏ ਨਹੀਂ ਸ਼ੌਂਕ ਦੇ ਯਾਰ ਤੇਰਾ ਖੜਾ ਨਹੀਂ ਵਿਚਾਲੇ ਚੌਂਕ ਦੇ ਐਵੇਂ ਕਾਹਤੋਂ ਡਰੇ ਮਛਰੀ ਲਗੌੜ ਤੋਂ ਯਾਰ ਤੇਰਾ ਘੱਟ ਨਹੀਂ ਜਿਉਣੇ ਮੋੜ ਤੋਂ ਕਹਿੰਦਾ ਫੁਕਰਿਆਂ ਦੇ ਵਾਂਗ ਤਾਂ ਕਦੇ ਨਹੀਂ ਚੱਕੀਦਾ ਅਸਲਾ ਵੀ ਰੱਖੀਦਾ ਲੁਕੋ ਕੇ ਰੱਖੀਦਾ ਵਾਹ ਕਿਆ ਬਾਤ ਹੈ ਅਸਲਾ ਵੀ ਰੱਖੀਦਾ ਲੁਕੋ ਕੇ ਰੱਖੀਦਾ ਬੜੇ ਲੋਕ ਮਰੇ ਅਸਲੇ ਦੀ ਚੌੜ ਤੋਂ ਕਹਿੰਦਾ ਯਾਰ ਤੇਰਾ ਘੱਟ ਨਹੀਂ ਜਿਉਣੇ ਮੋੜ ਤੋਂ ਸੋ ਉਹ ਗੱਲ ਜਿਹੜੀ ਹੈ ਨਾ ਕੀਤੀ ਜਾ ਸਕਦੀ ਹੈ ਕੁੜੀਆਂ ਦੀ ਗੱਲ ਹੈ ਕੁੜੀਆਂ ਦੀ ਗੱਲ ਤੁਸੀਂ ਜ਼ਰੂਰੀ ਤਾਂ ਵੀ ਉਹਨੂੰ ਫੜ ਕੇ ਨੰਗਾ ਹੀ ਕਰ ਦਿਓ ਕਿਸੇ ਨੂੰ ਉਹੀ ਗੱਲ ਇਸ਼ਕ ਮੁਸ਼ਕ ਦੀ ਕਰਨੀ ਹੈ ਤੁਸੀਂ ਉਹ ਵੀ ਕਰ ਸਕਦੇ ਹੋ ਪਰ ਉਹਦਾ ਕੋਈ ਸ਼ਬਦ ਹੋਣ ਉਹਦੇ ਸ਼ਬਦ ਹੋਣ ਮੈਂ ਲਿਖਿਆ ਇੱਕ ਗੀਤ ਮੈਂ ਉਹਦੇ 'ਚ ਤੁਹਾਨੂੰ ਸੁਣਾਉਣਾ ਚਾਹੁੰਦਾ ਥੋੜ੍ਹਾ ਜਿਹਾ ਕਹਿੰਦਾ ਸਾਉਣ ਦੇ ਮਹੀਨੇ ਜਦੋਂ ਯਾਦ ਤੇਰੀ ਆਉਂਦੀ ਹੈ ਨਿੱਕੀ ਨਿੱਕੀ ਕਣੀ ਸਗੋਂ ਦੋਣੀ ਅੱਗ ਲਾਉਂਦੀ ਹੈ ਆਉਂਦਾ ਜਦੋਂ ਬੁੱਲਾ ਕਿਤੇ ਠੰਡੀ ਠੰਡੀ ਪਾਉਣ ਦਾ ਉਹੀ ਤਾਂ ਸੁਨੇਹਾ ਹੁੰਦਾ ਬਾਰਿਸ਼ਾਂ ਦੇ ਆਉਣ ਹੋਏ ਹੋਏ ਕਿਆ ਬਾਤ ਹੈ ਅੱਥਰੀ ਜਵਾਨੀ ਉਦੋਂ ਸੀਟੀਆਂ ਵਜਾਉਂਦੀ ਹੈ ਅੱਛਾ ਕਹਿੰਦਾ ਸਾਉਣ ਦੇ ਮਹੀਨੇ ਜਦੋਂ ਯਾਦ ਤੇਰੀ ਆਉਂਦੀ ਹੈ ਕਰਤਾ ਹਨੇਰਾ ਦਿਨੇ ਬੱਦਲਾਂ ਦੇ ਛੋੜ ਨੇ ਉਧਰੋਂ ਆਵਾਜ਼ ਕੱਢੀ ਜਦੋਂ ਕਿਸੇ ਮੋਰ ਨੇ ਡੁੱਬ ਜਾਣੀ ਜਿੰਦ ਉਦੋਂ ਸੰਗਲ ਤੜਾਉਂਦੀ ਹੈ ਆਏ ਹਾਏ ਕਿਆ ਬਾਤ ਹੈ ਕੀ ਨਹੀਂ ਕੀਤਾ ਜਾ ਸਕਦਾ ਲਿਖਿਆ ਵੀ ਕੀ ਲਿਖਿਆ ਚੰਗੇ ਸ਼ਬਦਾਂ 'ਚ ਵੀ ਲਿਖਿਆ ਜਾ ਸਕਦਾ ਬਰਾੜ ਸਾਹਿਬ ਜਿਸ ਤਰ੍ਹਾਂ ਹੁਣ ਤੁਸੀਂ ਲਿਖਦੇ ਹੋ ਜੀ ਮੈਨੂੰ ਲੱਗਦਾ ਜਿੰਨੇ ਵੀ ਇਸ ਵੇਲੇ ਗੀਤਕਾਰ ਆਪਣੇ ਆਪ ਨੂੰ ਚੋਟੀ ਦੇ ਧਨੰਤਰਕ ਹੁੰਦੇ ਆ ਜੀ ਚੌਂਕੀ ਦੀ ਛਾਲ ਤੁਸੀਂ ਜਿਹੜੀ ਲਾਤੀ ਜੀ ਮਾਨ ਸਾਹਿਬ ਦੇ ਕੋਲ ਗੀਤ ਰਿਕਾਰਡ ਕਰਵਾਉਣਾ ਮੇਰਾ ਖਿਆਲ ਲੋਕਾਂ ਨੇ ਸੁਪਨੇ ਲੈ ਕੇ ਤੁਰ ਬਿਲਕੁਲ ਨਹੀਂ ਹੋ ਸਕਣਾ ਬਿਲਕੁਲ ਠੀਕ ਹੈ ਹੁਣ ਤੁਸੀਂ ਏਡੀ ਵੱਡੀ ਛਾਲ ਮਾਰ ਲਈ ਮੱਲ ਮਾਰ ਲਈ ਜੀ ਲੋਕਾਂ ਨੇ ਮੇਰੇ ਤਾਂ ਗੀਤ 2.5 ਲੱਖ ਦਾ ਵੇਚਦਾ ਮੈਂ ਤਾਂ ਕਰੋੜ ਦਾ ਵੇਚਦਾ ਮੈਂ ਲੱਖ ਦਾ ਵੇਚਣਾ ਕਿੰਨੇ ਕੁ ਦਾ ਵਿਕ ਜਾਂਦਾ ਜੀ ਗੀਤ ਸਾਡਾ ਮੈਂ ਤਾਂ ਕੋਈ ਝੂਠ ਨਹੀਂ ਬੋਲਦਾ ਜੀ ਮੈਂ ਜਿੰਨੇ ਕੁ ਜੋਗਾ ਕੋਈ ਬੰਦਾ ਹੈਗਾ ਜਿਹੜੇ ਅੱਜ ਕੱਲ੍ਹ ਦੇ ਨਵੇਂ ਕਲਾਕਾਰ ਮੇਰੇ ਕੋਲ ਬਹੁਤ ਆਉਂਦੇ ਪਰ ਮੈਂ ਪਹਿਲੀ ਗੱਲ ਤਾਂ ਉਹਨਾਂ ਨੂੰ ਇਹੀ ਕਹਿੰਦਾ ਵੀ ਤੁਹਾਡੇ ਵੱਸ ਦਾ ਰੋਗ ਨਹੀਂ ਗਾ ਮੇਰੇ ਵਾਲਾ ਗੀਤ ਹਾਂਜੀ ਕਿਉਂ ਉਹ ਨਹੀਂ ਪੈਸਿਆਂ ਦੀ ਖਾਤਰ ਨਹੀਂ ਉਹਨਾਂ ਦੀ ਆਵਾਜ਼ ਦੀ ਖਾਤਰ
ਕਿਹੋ ਜਿਹਾ ਤੂੰ ਮਤਲਬ ਤੇਰੀ ਜਿਹੜਾ ਗਲਾ ਤੂੰ ਗਾ ਵੀ ਕਿਸ ਤਰ੍ਹਾਂ ਦਾ ਸਕਦਾ ਅਤੇ ਉਸ ਕਰ ਹੁਣ ਮਨਕੀਤ ਸਿੰਘ ਨੇ ਗਾਇਆ ਸੀ ਮੇਰਾ ਗੀਤ ਤੁਸੀਂ ਸੁਣਿਆ ਹੋਣਾ ਉਹ ਬਿਲਕੁਲ ਸਾਡੇ ਵਾਲਾ ਵੇੜਾ ਪੁੱਤ ਚੰਗਾ ਹੁੰਦਾ ਉਹ ਹੁਣ ਗੱਲਾਂ ਸਾਰੀਆਂ ਮੈਂ ਆਪਣੇ ਆਪ 'ਤੇ ਹੰਢਾਈਆਂ ਵੀ ਆ ਉਹ ਠੀਕ ਨਹੀਂ ਅਤੇ ਉਹ ਗਾਣਾ ਹੀ ਤਾਂ ਉਹ ਬਣਦੇ ਹਰ ਗੱਲ ਜਿਹੜੀ ਬਣਦੀ ਨਾ ਉਹ ਸਹੀ ਮੈਂ ਆਮ ਮੇਲਿਆਂ 'ਚ ਜਾਣਾ ਅੱਛਾ ਲੋਕ ਮੈਨੂੰ ਬੁਲਾਉਂਦੇ ਨੇ ਕਬੱਡੀ ਟੂਰਨਾਮੈਂਟਾਂ 'ਤੇ ਮੇਲੇ 'ਤੇ ਬੁਲਾਉਂਦੇ ਨੇ ਵਿਆਹ 'ਤੇ ਬੁਲਾਉਂਦੇ ਨੇ ਔਰ ਮੈਂ ਜਦੋਂ ਕਿਸੇ ਨਾਲ ਗੱਲਬਾਤ ਕਰਦੇ ਮੈਨੂੰ ਕਹਿੰਦੇ ਕਿੰਨੇ ਪੈਸੇ ਲੈਂਦਾ ਹੁੰਦਾ ਮੈਂ ਕਿਹਾ ਵੀ ਇੰਨੇ ਪੈਸੇ ਆਉਣ ਜਾਣ ਦੀ ਟਿਕਟ ਅੱਛਾ ਅਤੇ ਨਾਲ ਇੱਕ ਸ਼ਰਤ ਹੋਰ ਕਹਿੰਦੇ ਉਹ ਕਾਹਦੀ ਮੈਂ ਕਿਹਾ ਜੇ ਲੋਕ ਤਾੜੀਆਂ ਨਾ ਮਾਰਨ ਤਾਂ ਨਵਾਂ ਪੈਸੇ ਨਹੀਂ ਲੈਣਾ ਅੱਛਾ ਵਾਹ ਅਤੇ ਮੈਂ ਕਿਸੇ ਨੂੰ ਕਹਿਣਾ ਨਹੀਂ ਤਾਂ ਦੂਜੀ ਗੱਲ ਜੇ ਕੋਈ ਉਹਦੇ 'ਚ ਬਨੋਟੀ ਹੋਈ ਸ਼ੇਰ ਦੇ ਵਿੱਚ ਜਾਂ ਗਲਤ ਗੱਲ ਹੋਈ ਵੀ ਆਹ ਤਾਂ ਹੋ ਨਹੀਂ ਸਕਦੀ ਕਦੇ ਵੀ ਉਦੋਂ ਮੇਰੀ ਬਾਂਹ ਫੜ ਲਿਆ ਵੀ ਕਦੇ ਵੀ ਨਹੀਂ ਆਹ ਤਾਂ ਕਦੇ ਹੋ ਹੀ ਨਹੀਂ ਸਕਦਾ ਜਿਹੜਾ ਕੁਛ ਤੂੰ ਕਹੀ ਆ ਨਾ ਯਾਰ ਇਹ ਕਿਵੇਂ ਹੋ ਜੂਗਾ ਇਸ ਵਾਸਤੇ ਮੈਂ ਹਰ ਗੱਲ ਨੂੰ ਨਾ ਜਦੋਂ ਉਹਨੂੰ ਮੈਂ ਲਿਖਦਾ ਲਿਖ ਕੇ ਉਹਨੂੰ ਮੈਂ ਫਿਰ ਪੜ੍ਹਦਾ ਉਹਨੂੰ ਫਿਰ ਮੈਂ ਲਿਖ ਕੇ ਫਿਰ ਪੜ੍ਹਦਾ ਵੀ ਇਹਦੇ 'ਚ ਯਾਰ ਹੋਰ ਗੱਲ ਕਿਹੜੀ ਵਧੀਆ ਕੀਤੀ ਜਾ ਸਕਦੀ ਹੈ ਸਭ ਤੋਂ ਪਹਿਲੀ ਗੱਲ ਜਦੋਂ ਕਲਾਕਾਰ ਇੱਕ ਵਾਰੀ ਲਿਖ ਲਿਆ ਜਾਂ ਲੇਖਕ ਨੇ ਲਿਖ ਲਿਆ ਲਿਖ ਕੇ ਰੱਖਤਾ ਤਾਂ ਜਦੋਂ ਕਿਤੇ ਰਿਕਾਰਡ ਕਰਾਉਣਾ ਉਦੋਂ ਮੈਂ ਉਹਨੂੰ ਕਈ ਵਾਰੀ ਪੜ੍ਹ ਪੁੜ ਕੇ ਮੈਂ ਇੱਕ ਗੀਤ ਚੀਰ ਫੜ ਕਰ ਲੈਂਦੇ ਜੀ ਹਾਂਜੀ ਬਿਲਕੁਲ ਮੈਂ ਆਪਦੇ ਨੁਕਸ ਕੱਢਦਾ ਮੈਂ ਹੁਣ ਆਹ ਜਿਹੜਾ ਕਰੀ ਕਿਤੇ ਮੇਲ ਰੱਬਾ ਦਿੱਲੀ 'ਤੇ ਲਾਹੌਰ ਦਾ ਸੀਗਾ ਜੀ ਉਹਦੇ ਵਿੱਚ ਅਸੀਂ ਗਾਣਾ ਰਿਕਾਰਡ ਹੋ ਗਿਆ ਪਰ ਫਿਰ ਵੀ ਮੈਂ ਉਹਨੂੰ ਫਾਈਂਡ ਆਊਟ ਕਰਨਾ ਸ਼ੁਰੂ ਕੀਤਾ ਅਤੇ ਇੱਕ ਥਾਂ 'ਤੇ ਫਿਰ ਮੈਂ ਮਾਰ ਖਾ ਗਿਆ ਉਹ ਕਿਹੜੀ ਸੀ ਜੀ ਉੱਥੇ ਸੀਗਾ ਕਹਿੰਦਾ ਵੇਚ ਦੇਈਏ ਤੋਪਾਂ ਲੋੜ ਪਵੇ ਨਾ ਬੰਦੂਕ ਦੀ ਮੈਂ ਕਿਹਾ ਜੀ ਵੇਚ ਦੇਈਏ ਤਾਂ ਥਾਂ ਨਾ ਭੰਨ ਦੇਈਏ ਤੋਪਾਂ ਕਰਨਾ ਸੀਗਾ ਵੇਚਣੀਆਂ ਕਿਸੇ ਦੇ ਚੱਲੂਗੀ ਉਹ ਸੋ ਇਸ ਤਰ੍ਹਾਂ ਕਈ ਦਫ਼ਾ ਨਾ ਇੱਕ ਮੇਰਾ ਗੀਤ ਹੋਰ ਸੀਗਾ ਉਹ ਕਹਿੰਦੀ ਵੀਰਾਂ ਮੈਨੂੰ ਡੋਲੀ ਪਾਇਆ ਤਕੜਾ ਕਰਕੇ ਜੇਰਾ ਨਹੀਂ ਮੈਨੂੰ ਚੁੱਪ ਕਰਾਉਣ ਲੱਗਾ ਰੋ ਪਿਆ ਬਾਬਲ ਮੇਰਾ ਨਹੀਂ ਫਿਰ ਮੈਂ ਸੋਚਿਆ ਮੈਂ ਯਾਰ ਇੱਦੋਂ ਵਧੀਆ ਹੋਰ ਕਿਹੜੀ ਗੱਲ ਹੋ ਸਕਦੀ ਹੈ ਉਹ ਕਹਿੰਦੀ ਵੀਰਾਂ ਮੈਨੂੰ ਡੋਲੀ ਪਾਇਆ ਕਰੜਾ ਕਰਕੇ ਜੇਰਾ ਨਹੀਂ ਆਪਾਂ ਕਹਿੰਦੇ ਮਨ ਕਰੜਾ ਕਰ ਲਾ ਹਾਂ ਕਹਿੰਦੀ ਵੀਰਾਂ ਮੈਨੂੰ ਡੋਲੀ ਪਾਇਆ ਕਰੜਾ ਕਰਕੇ ਜੇਰਾ ਨਹੀਂ ਮੈਨੂੰ ਚੁੱਪ ਕਰਾਉਣ ਲੱਗਾ ਅੱਜ ਰੋਇਆ ਬਾਬਲ ਮੇਰਾ ਹਾਏ ਹਾਏ ਅੱਛਾ ਇਹ ਰਿਕਾਰਡ ਹੁਣ ਤੋਂ ਪਹਿਲਾਂ ਹੀ ਸੋਚ ਲਿਆ ਸੀ ਹਾਂ ਪਹਿਲਾਂ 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 ਅੱਛਾ ਕਹਿੰਦਾ ਸਾਲ ਕੁ ਭਰ ਤੋਂ ਭੱਜ ਭਜਾ ਕੇ ਆਪਣੇ ਹੱਥੀਂ ਦਾਜ ਬਣਾ ਕੇ ਘਰ ਵਿੱਚ ਕਿੰਨੀਆਂ ਲਾਈਟਾਂ ਲਾ ਕੇ ਹੁਣ ਕਿਉਂ ਲੱਗਦਾ ਹਨੇਰਾ ਨਹੀਂ ਮੈਨੂੰ ਚੁੱਪ ਕਰਾਉਣ ਲੱਗਾ ਅੱਜ ਰੋਇਆ ਬਾਬਲ ਮੇਰਾ ਨਹੀਂ 20 ਸਾਲਾਂ ਵਿੱਚ ਪਹਿਲੀ ਵਾਰੀ ਬੇਬਸ ਵੇਖੀ ਮੈਂ ਸਰਦਾਰੀ ਧੀ ਬਾਬਲ ਨੂੰ ਇੰਨੀ ਪਿਆਰੀ ਦਰਦ ਵੰਡਾਊ ਕਿਹੜਾ ਨਹੀਂ ਜਦੋਂ ਜਨ ਦੇ ਮੂਹਰੇ ਖੜਾ ਹੱਥ ਬੰਨੀ ਜਾਂ ਤੁਰ ਤੁਰ ਤੁਰਾਈ ਹੁੰਦੀ ਹੈ ਉਹ ਜਿਹੜਾ ਸੀਨ ਹੈ ਮਤਲਬ ਮੈਂ ਹਰ ਚੀਜ਼ ਜਦੋਂ ਮੈਂ ਦੇਖਦਾ ਨਾ ਦੇਖਦਾ ਮੈਂ ਸਾਡੇ ਮੋਗੇ ਦੇ ਨਾਲ ਹੀ ਪਿੰਡ ਆ ਸਿੰਘਾਣਾ ਬਾਘੇ ਪੁਰਾਣੇ ਨੂੰ ਆਈਏ ਜੀ ਤੋਰ ਤਰਾਈ ਹੋ ਰਹੀ ਸੀ ਉਹ ਜਿਹੇ ਗੀਤ ਅਸੀਂ ਰਿਕਾਰਡ ਕਰਾਉਣਾ ਮੈਂ ਤੁਹਾਨੂੰ ਪਹਿਲਾਂ ਸੁਣਾਉਣਾ ਜੀ ਜੀ ਤੋਰ ਤਰਾਈ ਹੋ ਰਹੀ ਮੁੰਡਾ ਬਾਹਰੋਂ ਗਿਆ ਵਿਆਹ ਕਰਾ ਕੇ ਚੱਲਿਆ ਅਤੇ ਉਹ ਕੁੜੀ ਵੀ ਉਹਨੂੰ ਨਾਲ ਚੜ੍ਹਾਉਣ ਚੱਲੀ ਅਤੇ ਨਾਲ ਦੋ ਚਾਰ ਫੈਮਿਲੀ ਮੈਂਬਰ ਨੇ ਹੋਰ ਜੀ ਅਤੇ ਉਹਨਾਂ ਦੀ ਮੈਂ ਸਿਚੁਏਸ਼ਨ ਦੇਖ ਕੇ ਅਤੇ ਉਹ ਕੁੜੀ ਵੀ ਜਦੋਂ ਚੜ੍ਹ ਗਈ ਉਹਦੇ ਨਾਲ ਕਹਿੰਦਾ ਕੀ ਬੀਤਦੀ ਹੋਣੀ ਉਸ ਪੰਜਾਬਣ ਨੱਢੀ 'ਤੇ ਤੁਰ ਚੱਲਿਆ ਪਰਦੇਸੀ ਟੇਚੀ ਲੱਦ ਰਹੇ ਗੱਡੀ 'ਤੇ ਪਿੰਡ ਆਪਣੇ ਦੀ ਮਿੱਟੀ ਮੁੜ ਮੁੜ ਛੋਹਦਾ ਹੋਵੇਗਾ ਅੰਦਰੋਂ ਦਿਲ ਪਰਦੇਸੀ ਦਾ ਵੀ ਰੋਂਦਾ ਹੋਵੇਗਾ ਫਿਰ ਤੁਰ ਪੈਂਦੇ ਆ ਅੱਛਾ ਮੈਨੂੰ ਹੁਣ ਦੱਸਿਓ ਬਹੁਤ ਸਾਰੇ ਲੋਕ ਨੱਢੀ ਸ਼ਬਦ 'ਤੇ ਕਟਾਕਸ਼ ਕਰਦੇ ਆ ਹਾਂਜੀ ਤੁਸੀਂ ਸਮਝਦੇ ਹੋ ਕਿ ਪੰਜਾਬੀ ਦਾ ਚੰਗਾ ਸ਼ਬਦ ਨਹੀਂ ਨਹੀਂ ਬਿਲਕੁਲ ਬਹੁਤ ਵਧੀਆ ਸ਼ਬਦ ਹੈ ਬਹੁਤ ਫਸਟ ਕਲਾਸ ਸ਼ਬਦ ਹੈ ਹੋਰ ਬੜੇ ਸ਼ਬਦ ਹੈਗੇ ਪੰਜਾਬੀ ਦੇ ਜਿਹੜੇ ਜਿਹਨਾਂ ਨੂੰ ਤੁਸੀਂ ਔਰਤ ਵਾਸਤੇ ਯੂਜ਼ ਕਰਦੇ ਆ ਉਹ ਬਹੁਤ ਘਟੀਆ ਹੁੰਦੇ ਆ ਪਰ ਇਹ ਤਾਂ ਬਹੁਤ ਹੀ ਅੱਛਾ ਔਰ ਜਿਹਨੂੰ ਕੋਲ ਵੀ ਇੱਕ ਵਿਲੱਖਣ ਸ਼ਬਦ ਆ ਉਹਦੇ 'ਚ ਅੱਗੇ ਫਿਰ ਉਹ ਤੁਰ ਪੈਂਦੇ ਅਗਾਂਹ ਸਮਝ ਲਓ ਲੁਧਿਆਣਾ ਲੰਘੇ ਅੱਛਾ ਜੀ ਫਿਰ ਕੀ ਹੁੰਦਾ ਹਾਂ ਉਹ ਕਹਿੰਦਾ ਫੋਨ ਕਰੂੰ ਮੈਂ ਜਾ ਕੇ ਨਹੀਂ ਤਾਂ ਆਪ ਘੁਮਾ ਲਈ ਤੂੰ ਅੱਛਾ ਪਿਆਰ ਨਾਲ ਪਹਿਲਾਂ ਚੁੰਮੀ ਫੜ ਕੇ ਹਿੱਕ ਨਾਲ ਲਾ ਲਈ ਤੂੰ ਛਿੱਲ ਸੰਤਰੇ ਫਾੜੀ ਮੂੰਹ 'ਚ ਪਾਉਂਦਾ ਹੀ ਹੋਵੇਗਾ ਅੰਦਰੋਂ ਦਿਲ ਪਰਦੇਸੀ ਦਾ ਵੀ ਰੋਂਦਾ ਹੀ ਹੋਵੇਗਾ ਫਿਰ ਉੱਥੇ ਪਹੁੰਚ ਗਿਆ ਕਹਿੰਦਾ ਮੈਂ ਤੇਰੀ ਤੂੰ ਮੇਰਾ ਗਾਣੇ ਸੁਣ ਕੇ ਯਮਲੇ ਦੇ ਵੇਖੀ ਪਿਆਰ ਜਿਤਾਉਂਦਾ ਉਹਲੇ ਖੜ ਕੇ ਥਮਲੇ ਦੇ ਨਰਮ ਹੱਥਾਂ ਦੀਆਂ ਉਂਗਲਾਂ ਫੜ ਫੜ ਛੂੰਹਦਾ ਹੀ ਹੋਵੇਗਾ ਅੰਦਰੋਂ ਦਿਲ ਪਰਦੇਸੀ ਦਾ ਵੀ ਰੋਂਦਾ ਹੀ ਹੋਵੇਗਾ ਯਾਦ ਬਰਾੜਾ ਸੱਜਣਾ ਦੀ ਬਨ ਪੱਲੇ ਲੈ ਜਾਣੀ ਬੁੱਤ ਜਹਾਜ਼ੇ ਚੜ੍ਹ ਜਾਓ ਰੂਹ ਤਾਂ ਇੱਥੇ ਹੀ ਰਹਿ ਜਾਣੀ ਕਿਹੜੀ ਜੇਬ 'ਚ ਫੋਟੋ ਮੁੜ ਮੁੜ ਟੋਹਦਾ ਹੀ ਹੋਵੇਗਾ ਅੰਦਰੋਂ ਦਿਲ ਪਰਦੇਸੀ ਦਾ ਵੀ ਰੋਂਦਾ ਹੀ ਬਹੁਤ ਅੱਛੇ ਅੱਛਾ ਮੈਨੂੰ ਇਹ ਦੱਸਿਓ ਕਈ ਵਾਰੀ ਬਹੁਤ ਸਾਰੇ ਕਲਾਕਾਰ ਅਤੇ ਗੀਤਕਾਰ ਦਾ ਆਪਸ ਦੇ ਵਿੱਚ ਐਸਾ ਜੁੱਟ ਬਣਿਆ ਜੀ ਉਹ ਆਖਰੀ ਸਾਹਾਂ ਤੱਕ ਇੱਕ ਦੂਸਰੇ ਤੋਂ ਦੂਰ ਨਾ ਹੋਏ ਬਿਲਕੁਲ ਤੁਹਾਡੀ ਅਤੇ ਗਿੱਲ ਹਰਦੀਪ ਦੀ ਵੀ ਲਗਭਗ ਇਸੇ ਤਰ੍ਹਾਂ ਦੀ ਸਾਂਝ ਇਹ ਕਿਵੇਂ ਬਣੀ ਉਸੇ ਤਰ੍ਹਾਂ ਹੀ ਜਦੋਂ ਮੇਰਾ ਇਹ ਗੀਤ ਆਇਆ ਆਪਣਾ ਆਪਣਾ ਪੰਜਾਬ ਹੋ ਗਏ ਅੱਛਾ ਜੀ ਉਸ ਤੋਂ ਬਾਅਦ ਹਰਜੀਤ ਬਰਾੜ ਕਬੱਡੀ ਵਾਲੇ ਜਿਹੜੇ ਉਹਨਾਂ ਦੀ ਡੈਥ ਹੋ ਗਈ ਡੈਥ ਹੋ ਅਤੇ ਉਹਨਾਂ ਦੇ ਖਾਤਰ ਇੱਥੇ ਇੱਕ ਫੰਡ ਰੇਜ਼ ਰੱਖਿਆ ਹੋਇਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ ਐਕਸਪੋਰਟ ਅੱਛਾ ਜੀ ਅਤੇ ਮੈਨੂੰ ਉੱਥੇ ਕਬੱਡੀ ਵਾਲੇ ਨਾਲ ਲੈ ਕੇ ਆਏ ਸੀ ਅਤੇ ਮੈਂ ਉਹਦੇ ਵਾਸਤੇ ਗੀਤ ਲਿਖਿਆ ਸੀਗਾ ਤੈਨੂੰ ਕਿਵੇਂ ਭੁਲਾਵਾਂਗੇ ਸਾਨੂੰ ਦੱਸ ਹਰਜੀਤ ਬਰਾੜਾ
ਅਤੇ ਉਹ ਗੀਤ ਫਿਰ ਗੱਲ ਹਰਦੀਪ ਦੇ ਵਾਸਤੇ ਲੋਕਾਂ ਨੇ ਫਰਮਾਇਸ਼ ਕੀਤੀ ਵੀ ਇੱਥੇ ਸਾਡੇ ਇੱਕ ਮੁੰਡਾ ਹੈਗਾ, ਅੱਛਾ ਉਹ ਗਾਉਂਦਾ ਇਸ ਤਰ੍ਹਾਂ ਦਾ ਗੀਤ, ਉਹ ਗਾ ਸਕਦਾ। ਉਹਨੇ ਫਿਰ ਤੁਹਾਡੇ ਇੱਥੇ ਇੱਕ ਸਟੇਡੀਅਮ ਦੇ ਵਿੱਚ ਸੀਗਾ ਪ੍ਰੋਗਰਾਮ, ਮਤਲਬ ਸਾਰੇ ਲੋਕ ਰੋਂਦੇ ਸੀ, ਇੰਨਾ ਮੁੜ ਚੇਤੇ ਆਵੇਗਾ। ਹਾਂ ਸਾਨੂੰ ਤੂੰ ਹਰਜੀਤ ਬਰਾੜ, ਉਹ ਹੋਰ ਕਿਸੇ ਨੇ ਮੁੜ ਕੇ ਨਕਲ ਕੀਤੀ ਸੀ, ਪਰ ਮੇਰਾ ਪਹਿਲਾਂ ਸੀਗਾ ਤੈਨੂੰ ਕਿਵੇਂ ਭੁਲਾਵਾਂਗੇ, ਸਾਨੂੰ ਦੱਸ ਹਰਜੀਤ ਬਰਾੜਾ। ਅੱਛਾ ਹਾਂ ਠੀਕ। ਅਤੇ ਉਹ ਗੀਤ ਫਿਰ ਇਹਨਾਂ ਨੇ ਗਾਇਆ ਗੱਲ ਹਰਦੀਪ ਨੇ, ਅਤੇ ਉਸ ਤੋਂ ਬਾਅਦ ਫਿਰ ਸਾਡੇ ਆਵੀ ਦੀ ਇੰਨੀ ਮਤਲਬ ਮੋਹ ਪਿਆਰ ਹੋ ਗਿਆ, ਅਤੇ ਹੁਣ ਸਾਡੇ ਮਤਲਬ ਸਭ ਤੋਂ ਪਹਿਲਾਂ ਜਦੋਂ ਮੈਂ ਗੀਤ ਲਿਖਦਾ ਕੋਈ ਨਾ ਕੋਈ, ਸਭ ਤੋਂ ਪਹਿਲਾਂ ਇਹਨੂੰ ਦਿਖਾ ਕੇ ਵੀ ਆਹ ਜੇ ਤਾਂ ਆਪਣੇ ਮੌਜਾਂ ਮੇਚ ਆਉਂਦਾ ਰੱਖ ਲਾ ਰੱਖ ਲਾ, ਨਹੀਂ ਤਾਂ ਕਿਸੇ ਨੂੰ ਹੋਰ ਸੁਣਾਈ, ਨਹੀਂ ਤਾਂ ਹੋਰ ਕਿਸੇ ਨੂੰ ਸੁਣਾਈ। ਅੱਛਾ ਮੈਨੂੰ ਇਹ ਦੱਸਿਓ ਹੁਣ ਤੱਕ ਕਿੰਨੇ ਕੁ ਗੀਤ ਤੁਸੀਂ ਲਿਖੇ ਅਤੇ ਕਿੰਨੇ ਕੁ ਰਿਕਾਰਡ ਹੋ ਗਏ? ਹੁਣ ਤੱਕਰ ਮੈਂ ਜੀ 76 ਗੀਤ ਲਿਖੇ ਆ ਬਸ। ਹਾਂਜੀ ਇਹ ਨਹੀਂ ਵੀ ਮੈਂ ਤਾਂ ਸੈਂਕੜਿਆਂ 'ਚ ਲਿਖਦਾ, ਮੇਰੇ ਕੋਲ ਬੜੇ ਲੋਕ ਆਉਂਦੇ ਨੇ, ਮੇਰੇ ਦੋਸਤ ਵਿਚਾਰੇ ਰਾਈਟਰ ਵੀਰ ਮੇਰੇ, ਮੈਂ 1500 ਲਿਖਤਾ, ਕੋਈ ਕਹਿੰਦਾ ਮੈਂ 3000 ਲਿਖਤਾ, ਪਤਾ ਕਿਸੇ ਦਾ ਵੀ ਨਹੀਂ ਅੰਦਰੋਂ ਕਿੱਥੇ ਇੰਨੇ ਕਿਵੇਂ ਲਿਖੀ ਜਾਂਦੇ ਤੁਸੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ। ਮੈਂ 76 ਗੀਤ ਲਿਖਿਆ ਜੀ। ਰਿਕਾਰਡ ਕਿੰਨੇ ਹੋ ਗਏ ਹੁਣ ਤੱਕਰ? ਮੇਰੇ ਜਿਹੜੇ ਹੈਗੇ ਆ ਜੀ 37 ਗੀਤ ਰਿਕਾਰਡ ਹੋ ਗਏ। ਅੱਛਾ ਜੀ 37 ਤਿੰਨ ਕੁ ਦਰਜਣਾਂ ਦੇ ਨੇੜੇ ਤੇੜੇ ਹੋਇਆ? ਵਾਹ ਹਾਂਜੀ, ਤਿੰਨ ਕੁ ਦਰਜਣਾਂ ਦੇ ਵਿੱਚ, ਜਿਹਦੇ ਵਿੱਚੋਂ ਰਾਜ ਬਰਾੜ, ਜਸਵਿੰਦਰ ਬਰਾੜ, ਮੰਡੇਰ ਬ੍ਰਦਰਸ, ਅਤੇ ਬਾਕੀ ਗੁਰਦਾਸ ਮਾਨ ਜੀ, ਹੰਸਰਾਜ ਹੰਸ ਜੀ, ਲਾਭ ਹੀਰਾ, ਤਾਂ ਆਪਣੇ ਗਿੱਲ ਹਰਦੀਪ ਸਾਹਿਬ, ਅਤੇ ਉਸ ਤੋਂ ਬਾਅਦ ਜਿਹਨੂੰ ਕੋਲ ਮਲਕੀਤ ਸਿੰਘ, ਫਿਰ ਮੁੰਡਾ ਇੱਕ ਇੱਥੇ ਰਹਿੰਦਾ ਆਪਣੇ ਕੈਲੀਫੋਰਨੀਆ, ਬੱਬੂ ਗੁਰਪਾਲ, ਉਹਨੇ ਕਰਾਏ ਆ। ਫਿਰ ਮੇਰੇ ਦੁਗਾਣੇ ਦੋ ਤਿੰਨ ਹੋਰ ਆਏ ਆ ਕਾਫੀ, ਅਤੇ ਕਈ ਨਿੱਕੇ ਹੋਰ ਕਲਾਕਾਰ ਵੀ ਹੈਗੇ ਕਾਫੀ, ਜਿਹਨਾਂ ਦੇ ਜਿਹੜੇ ਮੇਰੇ ਕੋਲ ਲੈ ਜਾਂਦੇ, ਮੈਂ ਉਹਨਾਂ ਕੋਲ ਪੈਸਾ ਵੀ ਨਹੀਂ ਲਿਆ। ਅੱਛਾ ਜੀ। ਮੈਂ ਵੀ ਚੱਲ ਤੂੰ, ਮੇਰੇ ਇੱਕ ਹੋਰ ਹੁੰਦਾ ਜਿਹੜਾ ਬੱਬੂ ਗੁਰਪਾਲ ਮੁੰਡਾ ਅਮੈਰੀਕਾ ਦੇ ਵਿੱਚ, ਅਤੇ ਉਹ ਮੈਨੂੰ ਹੱਸਣ ਲੱਗ ਗਿਆ, ਮੈਨੂੰ ਕਹਿੰਦਾ ਜੀ ਕਿੰਨੇ ਪੈਸੇ ਲੈਂਦੇ ਹੁੰਦੇ ਆ? ਅੱਛਾ ਜੀ। ਮੈਂ ਕਿਹਾ ਵੀ ਗੱਲ ਹੈ ਕਿ ਦੋ ਤਰੀਕੇ ਆ ਮੇਰੇ, ਜਾਂ ਤਾਂ ਉੱਕਾ ਪੁੱਕਾ ਮੈਂ ਤੈਨੂੰ ਕਹਿੰਦਾ ਇੰਨੇ ਪੈਸੇ ਦੇ ਦੇ, ਅਤੇ ਨਹੀਂ ਮੈਂ ਇੱਕ ਹੋਰ ਵੀ ਕਰ ਲੈਂਦਾ ਹੁੰਦਾ। ਕਹਿੰਦਾ ਦੱਸ, ਮੈਂ ਜੇ ਚੱਲ ਗਿਆ ਤਾਂ 1,00,000 ਲਊ ਤੇ ਨਹੀਂ ਕੱਖ ਨਹੀਂ ਲੈਂਦਾ। ਅੱਛਾ ਹਾਂਜੀ, ਉਹ ਕਹਿੰਦਾ ਕਹਿੰਦਾ ਜੀ ਐਵੇਂ ਕਰ ਲਓ। ਅੱਛਾ। ਉਹਨੇ ਮੇਰਾ ਗੀਤ ਗਾਇਆ ਸੀ ਕਿ ਮੈਂ ਬੋਲੀ ਪੰਜਾਬ ਦੀ, ਮੈਂ ਸਭ ਦੀ ਹੀਰੋ, ਮੈਨੂੰ ਨੰਗਿਆਂ ਨਾ ਕਰੋ ਵੀ ਮੇਰੇ ਲੇਖਕ ਵੀਰੋ। ਵਧੀਆ ਗੀਤ ਹੈ ਜੀ। ਅਤੇ ਫਿਰ ਉਹਨੇ ਆਪਦੀ ਆਪ ਹੀ ਮੇਰੇ ਕੋਲ $2400 ਦਾ ਚੈੱਕ ਭੇਜਿਆ, ਕਹਿੰਦਾ ਜੀ ਚੱਲ ਗਿਆ। ਅੱਛਾ ਬਹੁਤ ਵਧੀਆ। ਹਾਂਜੀ। ਅੱਛਾ ਮੈਨੂੰ ਇਹ ਦੱਸਿਓ, ਬਹੁਤ ਸਾਰੇ ਲੋਕ ਨੇ ਉਹ ਕਹਿੰਦੇ ਜੀ ਮੈਨੂੰ ਨਿਆਣੇ ਹੁੰਦੇ ਤੋਂ ਸ਼ੌਕ ਸੀ, ਮੈਂ ਫਲਾਣੇ ਨੂੰ ਵੇਖ ਕੇ ਲੱਗਿਆ, ਤੁਸੀਂ ਲਿਖਣ ਕਿਵੇਂ ਲੱਗੇ? ਮੈਨੂੰ ਅਸਲ 'ਚ ਜਦੋਂ ਮੈਂ ਪੜ੍ਹਦਾ ਹੁੰਦਾ ਨਹੀਂ 6th-7th ਕਲਾਸ ਦੇ ਵਿੱਚ, ਅਤੇ ਪਿੰਡ ਗਰਮੀਆਂ ਦੇ ਮਹੀਨੇ ਜਦੋਂ ਬਾਹਰ ਸਾਡੇ ਘਰਾਂ ਦੇ ਮੂਹਰੇ ਖੁੱਲ੍ਹਾ ਜਿਹਾ ਥਾਂ ਸੀਗਾ, ਉੱਥੇ ਰਾਤ ਨੂੰ ਮੰਜੇ ਡਾਹੇ ਹੁੰਦੇ ਸੀ ਲੋਕਾਂ ਦੇ, ਗਲੀ ਮੁਹੱਲੇ ਦੇ ਬਜ਼ੁਰਗਾਂ ਦੇ, ਹੋਰ ਸਾਰੇ ਮਾਹੌਲ ਇਹੋ ਜਿਹਾ ਹੁੰਦਾ ਸੀ, ਮਾਹੌਲ ਇਹੋ ਜਿਹਾ ਹੁੰਦਾ ਸੀਗਾ। ਉਹ ਨਾ ਬੱਸ ਦੇ ਵਿੱਚੋਂ ਕਿੱਸਾ ਖਰੀਦ ਕੇ ਲਿਆਉਂਦੇ ਹੁੰਦੇ, ਹਾਂ ਉਹ ਵਿਕਦੇ ਹੁੰਦੇ, ਵਿਕਦੇ ਹੁੰਦੇ ਸੀ, ਦੂਦ ਬਾਦਸ਼ਾਹ ਦਾ ਜੀ, ਹੈਂ ਜਾਨੀ ਚੋਰ ਦਾ, ਅਤੇ ਮੇਰੀ ਡਿਊਟੀ ਹੁੰਦੀ ਸੀ ਪੜ੍ਹਨਾ। ਅੱਛਾ। ਉਹਨਾਂ ਨੇ ਲੈਂਪ ਬਾਲ ਦੇਣਾ, ਚੱਲ ਵੀ ਪੜ੍ਹਿਆ, ਰਾਤ ਫਲਾਣੇ ਥਾਂ ਤੋਂ ਛੱਡਿਆ ਸੀ ਆਪਾਂ। ਅੱਛਾ। ਉੱਥੋਂ ਸ਼ੁਰੂ ਹੋ ਜਾ, ਸਾਰਿਆਂ ਨੂੰ ਸੁਣਾਉਣਾ, ਉਹ ਸਾਰਿਆਂ ਨੂੰ ਸੁਣਾਉਣਾ, ਤਾਂ ਉੱਥੋਂ ਉਹ ਸੁਣਦਾ ਪੜ੍ਹਦਾ ਕਰਦਾ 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 ਮੇਰੇ ਦਿਮਾਗ 'ਚ ਆਉਣ ਲੱਗੀ, ਮੈਂ ਯਾਰ ਵੀ ਆਹ ਬੰਦੇ ਕਿੰਨੇ ਖੁਸ਼ਕਿਸਮਤ ਲੋਕ ਨੇ ਜਿਨ੍ਹਾਂ ਦੀਆਂ ਲਿਖਤਾਂ ਅਸੀਂ ਪੜ੍ਹਦੇ ਹਾਂ। ਅਤੇ ਮੈਨੂੰ ਫਿਰ ਜਿਹੜੇ ਟੀਚਰ ਸੀ ਸਾਡੇ ਸਕੂਲ ਦੇ, ਉਹ ਮੇਰੀ ਡਿਊਟੀ ਲਾ ਦਿੰਦੇ ਹੁੰਦੇ ਸੀ ਵੀ ਹੁਣ ਤੂੰ ਖੜ੍ਹਾ ਹੋ ਅਤੇ ਪੜ੍ਹ ਜਾਂ, ਹਾਂਜੀ ਖੜ੍ਹਾ ਹੋ ਕੇ ਪੜ੍ਹ, ਸੁਣਾ ਸਾਨੂੰ ਕੁਛ ਨਾ ਕੁਛ, ਜੇ ਕਿਸੇ ਸਕੂਲ ਦੇ ਵਿੱਚ ਕਿਸੇ ਨੇ ਆਉਣਾ ਤਾਂ ਅੱਜ ਤੋਂ ਉਹਦੇ ਵਾਸਤੇ ਨਾ 2-4 ਲਾਈਨਾਂ ਲਿਖ ਕੇ ਲਿਆਉਣੀਆਂ। ਮੈਂ ਕਹਿੰਦਾ DPI ਗੌਰਮੈਂਟ ਹਾਈ ਸਕੂਲ ਮੱਲ ਕੇ DPI ਸਾਹਿਬ ਆ ਗਏ, ਚੱਲ ਕੇ ਜੋੜਨ ਲੱਗ ਗਏ, ਜੋੜ ਬਣਨ ਲੱਗ ਗਿਆ ਹੌਲੀ ਹੌਲੀ। ਫਿਰ ਉੱਥੇ ਆਪਣੇ ਇੱਕ ਰਸਾਲਾ ਸ਼ਬਦ ਹੁੰਦਾ ਸੀ ਫਿਲਮੀ ਸੰਸਾਰ, ਮੈਂ ਉਹਦੇ 'ਚ ਰਵੱਈਆਂ ਜੀਆਂ ਛੋਟੇ ਛੋਟੇ ਜਿਹੇ ਲਿਖ ਕੇ ਭੇਜ ਦੇਣੀ, ਉਹਨਾਂ ਨੇ ਛਾਪ ਦੇਣੀਆਂ, ਉਹ ਫਿਰ ਹੌਸਲਾ ਜਿਹੜਾ ਸੀ, ਹਾਂਜੀ ਉਹ ਥੋੜ੍ਹਾ ਜਿਹਾ ਹੋਰ ਵੱਧ ਗਿਆ, ਅਤੇ ਉਹਦੇ ਨਾਲ ਫਿਰ ਲਿਖਣਾ ਲਿਖਣਾ ਹੌਲੀ ਹੌਲੀ, ਅਤੇ ਫਿਰ ਮੈਂ ਇਸ ਤਰ੍ਹਾਂ ਸ਼ੁਰੂ ਕਰਤਾ। ਅੱਛਾ, ਕਈ ਵਾਰੀ ਹੁੰਦਾ ਇਨਸਾਨ ਨੂੰ ਕੋਈ ਕੰਮ ਹੋ ਜਾਵੇ ਉਹਨੂੰ ਉੱਥੋਂ ਚਾਹ ਨਹੀਂ ਚੱਕਿਆ ਜਾਂਦਾ ਜੀ, ਜਿੱਦਣ ਪਹਿਲਾ ਗੀਤ ਉਹ ਵੀ ਗੁਰਦਾਸ ਮਾਨ ਸਾਹਿਬ ਨੇ ਰਿਕਾਰਡ ਕੀਤਾ ਤਾ, ਸੱਚ ਦੱਸਿਓ ਕਿੰਨਾ ਕੁ ਚਾਹ ਚੜਿਆ ਸੀ? ਮੈਂ ਕਹਿੰਦਾ ਜੀ ਬਸ ਪੁੱਛਣ ਦੀ ਗੱਲ ਹੀ ਕੋਈ ਨਹੀਂ ਗੀ, ਬਹੁਤ ਖੁਸ਼ੀ ਹੋਈ, ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵਧਾਈਆਂ ਦਿੱਤੀਆਂ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਇੱਦਾਂ ਗਾਇਆ ਜਾਂ ਫਲਾਨਾ ਗਾਇਆ, ਲੋਕਾਂ ਨੇ ਕਰ ਕਰਕੇ ਓਵਰ ਤੋਂ ਬਾਹਰੋਂ ਵੀ, ਹਾਂ ਉੱਥੇ ਜਿਹਦੇ ਸੁਣਿਆ, ਅਤੇ ਉਹਨੇ ਸਾਰਾ ਉਦੋਂ ਬਾਅਦ ਪਹਿਲਾਂ ਵੀ ਸੁਣਿਆ ਹੋਇਆ ਸੀ ਕਈ ਲੋਕਾਂ ਨੇ, ਜਦੋਂ ਹਰਭਜਨ ਮਾਨ ਨੇ ਜਾਂ ਇੱਕ ਮੁੰਡਾ ਹੋਰ ਵੀ ਹੁੰਦਾ ਸੀ, ਜਾਂ ਮੈਂ ਵੀ ਆਮ ਮੈਂ ਫਲਾਨ ਦੇ ਵਿੱਚ ਬੈਠ ਕੇ ਸੁਣਾ ਦੇਣਾ, ਅਤੇ ਬੜੀ ਖੁਸ਼ੀ ਹੋਈ ਜੀ। ਉਸ ਦੇ ਨਾਲ ਹੀ ਸਮਝ ਲਓ ਜਿਹਨੂੰ ਕੋਲੋਂ ਮੈਨੂੰ ਨਾਂ ਮਿਲਿਆ ਮੇਰਾ ਮੱਖਣ ਬਰਾੜ, ਅਤੇ ਇਸ ਕਰਕੇ ਤਾਂ ਫਿਰ ਮੈਨੂੰ ਇੱਕ ਹੋਰ ਸੋਚ ਮੇਰੇ ਦਿਮਾਗ 'ਚ ਆਈ ਵੀ ਹੁਣ ਮੈਂ ਸ਼ੁਰੂਆਤ ਜਿੱਥੋਂ ਕੀਤੀ ਨਾ, ਮੈਂ ਉਦੋਂ ਥੱਲੇ ਗਿਰ ਨਹੀਂ ਸਕਦਾ, ਇਹ ਬਹੁਤ ਵੱਡੀ ਗੱਲ ਹੈ। ਹਾਂ, ਅਤੇ ਹੁਣ ਮੈਂ ਇਹਨੂੰ ਮੇਨਟੇਨ ਰੱਖਣ ਵਾਸਤੇ, ਅਤੇ ਮੈਂ ਤਾਂ ਹੀ ਮੈਂ ਨਹੀਂ ਤਾਂ ਮੈਂ ਹਜ਼ਾਰਾਂ ਗੀਤ ਲਿਖ ਦਿੰਦਾ ਹੁਣ ਤੱਕ, ਮੈਂ ਕਿਹਾ ਵੀ ਹੁਣ ਜੇ ਮੈਂ ਲਿਖੂੰਗਾ ਨਾ ਜੋ ਵੀ ਕੁਛ ਲਿਖੂੰਗਾ ਬੜੇ ਸੋਚ ਲੈਵਲ ਨਹੀਂ ਹੇਠ ਆਉਣਾ ਚਾਹੀਦਾ, ਲੈਵਲ ਨਹੀਂ ਥੱਲੇ ਹੋਣਾ ਚਾਹੀਦਾ। ਅੱਛਾ, ਕਈ ਵਾਰੀ ਇਨਸਾਨ ਸੋਚਦਾ ਕਿ ਯਾਰ ਆਹ ਤਾਂ ਅਚਨਚੇਤ ਹੀ ਹੋ ਗਿਆ, ਤੁਸੀਂ ਪਰਮ ਦੇ ਘਰ ਚਲੇ ਗਏ, ਤੁਹਾਡਾ ਗੀਤ ਰਿਕਾਰਡ ਹੋ ਗਿਆ, ਉੱਥੇ ਗੱਲ ਬਣ ਗਈ ਜੀ। ਕਦੀ ਇਹ ਸੋਚਿਆ ਕਿ ਜੇ ਸ਼ਾਇਦ ਗੁਰਦਾਸ ਮਾਨ ਤੁਹਾਡਾ ਗੀਤ ਉਹ ਰਿਕਾਰਡ ਨਾ ਕਰਦਾ?
ਅਤੇ ਫਿਰ ਉਹ ਜਾ ਕੇ ਜਿਹੜਾ ਗੀਤ ਆ ਉਹ ਹਿੱਟ ਹੁੰਦਾ ਔਰ ਫਿਰ ਉਹਦੇ 'ਚ ਗੱਲ ਆ ਜਿਹੜੀ ਉਹ ਲੋਕਾਂ ਦੀ ਹੋਵੇ ਅਤੇ ਫਿਰ ਉਹ ਲੋਕ ਗੀਤ ਬਣਦਾ। ਹੁਣ ਮੈਂ ਦੇਖਿਆ ਬਹੁਤ ਸਾਰੇ ਲੋਕ ਨੇ ਉਹ ਲਿਖਦੇ ਬਹੁਤ ਵਧੀਆ ਨੇ ਪਰ ਉਹਨਾਂ ਨੂੰ ਯਾਦ ਨਹੀਂ ਰਹਿੰਦਾ। ਹਾਂ ਮੈਂ ਬਹੁਤ ਵਾਰੀ ਤੁਸੀਂ ਲੋਕਾਂ ਉਹਨਾਂ ਦੀ ਗੱਲ ਕਰਦੇ ਹੋ, ਮੈਂ ਬਹੁਤ ਸਾਰੇ ਮੇਰੇ ਵੀਰ ਗਾਇਕ ਲੋਕਾਂ ਦੀ ਗੱਲ ਕਰਦਾ ਹੁੰਦਾ ਵੀ ਇੱਕ ਮੇਲੇ 'ਚ ਉਹਨਾਂ ਨੇ ਤਿੰਨ ਗੀਤ ਜਾਂ ਦੋ ਗੀਤ ਯਾਦ ਨਹੀਂ ਹੁੰਦੇ, ਉਹ ਯਾਦ ਨਹੀਂ ਹੁੰਦੇ ਉਹਨਾਂ ਦੇ, ਕਾਪੀ ਰੱਖੀ ਹੁੰਦੀ ਹੈ ਮੂਹਰੇ। ਹੋਰ ਗਾਉਂਦੇ ਨੂੰ 20-20 ਸਾਲ ਹੋ ਗਏ ਹੁੰਦੇ, 20-20 ਸਾਲ, ਕਿੰਨੇ ਗੀਤ ਕਿੰਨੇ ਉਹੀ ਗੀਤ, ਉਹ ਪਤਾ ਨਹੀਂ ਜਾਂ ਤਾਂ ਉਹਨਾਂ ਨੂੰ ਕੌਨਫੀਡੈਂਸ ਨਹੀਂ ਹੁੰਦਾ ਉਹਦੇ ਆਪ 'ਤੇ ਵੀ ਮੈਂ ਭੁੱਲ ਨਾ ਜਾਵਾਂ ਕਿਤੇ ਵਿੱਚੋਂ ਨਾ ਭੁੱਲ ਜਾਂ, ਅਤੇ ਇਸ ਕਰਕੇ ਮੈਂ ਮਤਲਬ ਮੈਨੂੰ ਆਪਣੇ ਆਪ 'ਤੇ ਇੰਨਾ ਕੌਨਫੀਡੈਂਸ ਹੈ ਕਿ ਜਦੋਂ ਮੈਂ ਕਿਤੇ ਮਹਿਫਲਾਂ 'ਚ ਬੋਲਣ ਲੱਗ ਜਾਂ ਜਿੱਥੇ ਕਿਤੇ ਵੀ ਅਤੇ ਕਿਹੜਾ ਜਿਹੜਾ ਮਰਜ਼ੀ ਗੀਤ ਮੇਰਾ ਹੋਵੇ, ਜਿਹੜਾ ਮਰਜ਼ੀ ਸ਼ੇਅਰ ਹੋਵੇ, ਹੁਣ ਕਿ ਮੈਂ ਇੱਕ ਲਾਈਨ ਦੱਸ ਦੇ ਤੂੰ ਬਸ ਕਿਹੜੀ ਤੂੰ ਕਹਿੰਦਾ ਕਿਹੜੀ ਸੁਣਨਾ ਚਾਹੁੰਦਾ ਤੂੰ। ਅੱਛਾ ਉੱਥੋਂ ਚੱਲ ਪਈ, ਉੱਥੋਂ ਚੱਲ ਪਈ ਦਾ ਬਸ। ਅੱਛਾ ਮੈਂ ਦੇਖਿਆ ਜਦੋਂ ਤੁਸੀਂ ਆਪਾਂ ਮਹਿਫਲ 'ਚ ਬੈਠ ਕੇ ਗੱਲਾਂ ਕਰਦੇ ਹਾਂ ਤੁਹਾਡੇ 'ਚ ਉਹ ਹਾਸ ਰਸ ਵੀ ਬਹੁਤ ਹੈ। ਹਾਂਜੀ ਬਿਲਕੁਲ। ਉਹ ਰੰਗ ਪਹਿਲਾਂ ਤੋਂ ਆ ਜਾਂ ਬਾਅਦ 'ਚ ਹੋਇਆ? ਨਹੀਂ ਪਹਿਲਾਂ ਤੋਂ ਜੀ, ਉਹ ਪਹਿਲਾਂ ਤੁਸੀਂ ਜਦੋਂ ਪੜ੍ਹਦੇ ਸੀਗੇ ਉਦੋਂ ਜਾਂ ਕਿਤੇ ਮੈਂ ਸਰਵਿਸ ਕਰਦਾ ਰਿਹਾ ਜੀ ਮਾਰਕਫਿਟ ਦੇ ਵਿੱਚ 14 ਸਾਲ ਨੌਕਰੀ ਕੀਤੀ ਹੈ। ਅੱਛਾ ਜੀ। ਉੱਥੇ ਪੰਜਾਬ ਦੇ ਵਿੱਚ ਮੈਂ ਬਹੁਤ ਵਾਰੀ ਇੱਕ ਦਿਨ ਦੂਰਦਰਸ਼ਨ 'ਤੇ ਮੈਂ ਚਲਿਆ ਗਿਆ ਅਤੇ ਉਹ ਕੁੜੀਆਂ ਸੀ ਨਵੀਆਂ ਜੀ ਵਿਚਾਰੀਆਂ, ਉਹ ਮੈਨੂੰ ਹੱਸਣ ਲੱਗ ਗਈਆਂ ਜੀ, ਕਹਿੰਦੀ ਸਾਨੂੰ ਕੀ ਪੁੱਛੀਏ, ਅਤੇ ਮੈਂ ਉਹਨੂੰ ਕਿਹਾ ਮੈਂ ਤਾਂ ਮੈਨੂੰ ਛੇੜ ਕੇ ਜੇ ਪਾਸੇ ਹੋ ਜਾਊਂ ਮੈਂ ਆਪੇ ਸ਼ੁਰੂ ਹੋ ਜਾਊਂਗਾ। ਅੱਛਾ ਉਸ ਤੋਂ ਬਾਅਦ ਹੱਸਣ ਲੱਗ ਗਈ, ਕਹਿੰਦੇ ਜੀ ਤੁਸੀਂ ਆਪਦੇ ਪਿਛੋਕੜ ਬਾਰੇ ਦੱਸੋ। ਮੈਂ ਉਹਨੂੰ ਕਿਹਾ ਮੇਰਾ ਪਿੰਡ ਹੈਗਾ ਮਲਕੇ, ਪਹਿਲਾਂ ਸਾਡਾ ਉਹ ਫਿਰੋਜ਼ਪੁਰ ਜ਼ਿਲ੍ਹਾ ਹੁੰਦਾ ਸੀ, ਹਾਂਜੀ, ਫਿਰ ਉਦੋਂ ਬਾਅਦ ਉਹ ਸਾਡਾ ਪਿੰਡ ਫਰੀਦਕੋਟ ਜ਼ਿਲ੍ਹੇ 'ਚ ਜਾ ਵੜਿਆ, ਜਦੋਂ ਮੈਂ ਕਿਹਾ ਜਵਾਨ ਜੇ ਹੋਏ ਤਾਂ ਮੋਗਾ ਬਣ ਗਿਆ, ਅਤੇ ਹੁਣ ਮੈਂ ਕਿਹਾ ਥੋੜ੍ਹਾ ਜਿਹਾ ਢਲਦੀ ਉਮਰ ਵਾਲੇ ਪਾਸੇ ਤੁਰੇ ਜਾਂਦੇ ਹਾਂ ਅਤੇ ਮੈਨੂੰ ਲੱਗਦਾ ਉਦੋਂ ਵਾਹਗਾ ਪੁਰਾਣਾ ਹੋ ਜਾਣਾ, ਅਤੇ ਮੈਂ ਕਿਹਾ ਵੀ 11 ਸਾਲ ਜਦੋਂ ਮੈਂ ਜਿਹਨੂੰ ਕੋਲ ਹਾਇਰ ਸੈਕੰਡਰੀ ਪਾਸ ਕੀਤੀ ਅਤੇ ਹਾਇਰ ਸੈਕੰਡਰੀ ਪਾਸ ਕਰਨ ਸਾਰ ਹੀ ਮੇਰਾ ਵਿਆਹ ਹੋ ਗਿਆ, 14 ਸਾਲ ਮੈਂ ਨੌਕਰੀ ਕੀਤੀ, 32 ਸਾਲ ਮੈਨੂੰ ਬਾਹਰ ਗਏ ਨੂੰ ਹੋ ਗਏ, ਮੇਰੀ ਉਮਰ ਦਾ ਹਿਸਾਬ ਹੁਣ ਤੁਸੀਂ ਆਪੇ ਲਾ ਲਿਓ। ਉਹ ਕਹਿੰਦੀਆਂ ਤੁਸੀਂ ਤਾਂ ਸਾਨੂੰ ਹੀ ਚੱਕਰ 'ਚ ਪਾ ਤਾ ਜੀ। ਅੱਛਾ ਮੈਨੂੰ ਇਹ ਦੱਸਿਓ ਬਹੁਤ ਸਾਰੀਆਂ ਤੁਸੀਂ ਦੱਸਿਓ ਟੂਰਨਾਮੈਂਟਾਂ 'ਤੇ ਤੁਸੀਂ ਕਮੈਂਟਰੀ ਕਰਦੇ ਹੋ, ਬਹੁਤ ਸਾਰੀਆਂ ਸਟੇਜਾਂ ਮੈਂ ਰਾਜ ਬਰਾੜ ਹੋਰਾਂ ਨਾਲ ਤੁਹਾਨੂੰ ਕਰਦਿਆਂ ਵੇਖਿਆ, ਹੋਰ ਕਲਾਕਾਰਾਂ ਨਾਲ ਵੀ, ਗਿੱਲ ਹਰਦੀਪ ਨਾਲ ਵੀ, ਇਹ ਸਾਰਾ ਕਿਤੋਂ ਮਾੜੀ ਮੋਟੀ ਕਿਸ ਨੂੰ ਦੇਖ ਕੇ ਸਿੱਖੇ, ਤਾਲੀਮ ਲਈ, ਜਾਂ ਇਹ ਆਪ ਮੁਹਾਰੇ ਗੌੜ ਗਏ? ਨਹੀਂ, ਇਹ ਆਪ ਮੁਹਾਰੇ ਆ ਗਿਆ। ਔਰ ਇੱਕ ਚੀਜ਼ ਹੋਰ ਮੈਨੂੰ ਜਿਹੜੀ ਚੀਜ਼ ਨੇ ਜ਼ਿਆਦਾ ਇਨਕਰੇਜ ਕੀਤਾ, ਮੈਨੂੰ ਇਹ ਹੋ ਗਿਆ ਕਿ ਵੀ ਅੱਜ ਤੱਕ ਜਿੰਨੇ ਮੇਰੇ ਰਾਈਟਰ ਵੀਰ ਹੋਏ ਨੇ ਬੜੇ, ਉਹਨਾਂ ਨੇ ਗੀਤ ਲਿਖੇ ਨੇ ਅਤੇ ਵੱਡੇ ਵੱਡੇ ਜਿੰਨੇ ਵੀ ਹੈਗੇ ਸੀ ਹੁਣ ਤੱਕਰ, ਪਰ ਉਹ ਕੁਛ ਮੂਹਰੇ ਨਹੀਂ ਆਇਆ, ਪਤਾ ਹੀ ਨਹੀਂ ਦੱਸਣਾ ਪੈਂਦਾ ਕਿ ਫਲਾਣਾ ਹੈ, ਪਤਾ ਨਹੀਂ ਆਇਆ। ਹਾਂਜੀ, ਬਹੁਤ ਸਾਰੇ ਗੀਤਾਂ ਦਾ ਨਾਂ ਕਿਸੇ ਹੋਰ ਦਾ ਲੱਗ ਗਿਆ, ਲਿਖੇ ਕਿਸੇ ਹੋਰ ਦੇ ਆ, ਜਿਵੇਂ ਤੁਸੀਂ ਇੱਥੇ ਆਪਣੇ ਗੁਰਦੇਵ ਸਿੰਘ ਮਾਨ ਹੁੰਦੇ ਸੀ, ਉਹਨਾਂ ਦੇ ਬਹੁਤੇ ਗੀਤ ਆ ਜਿਹੜੇ ਉਹ ਕਿਸੇ ਹੋਰ ਦੇ ਨਾਲ ਹੋਰ ਮਾਨ ਦੇ ਹਿੱਸੇ ਆਈ ਗਏ। ਸੋ ਫਿਰ ਮੈਂ ਇਹ ਸੋਚਿਆ, ਮੈਂ ਕਿਹਾ ਵੀ ਯਾਰ ਕਿਉਂ ਨਾ ਲੋਕਾਂ ਦੇ ਰੂਬਰੂ ਹੋਇਆ ਜਾਵੇ। ਸੋ ਫਿਰ ਮੈਂ ਲੋਕਾਂ ਦੇ ਵਿੱਚ ਜਾਣਾ ਸ਼ੁਰੂ ਕਰਤਾ ਔਰ ਲੋਕਾਂ ਨੇ ਫਿਰ ਮੈਨੂੰ ਸਵੀਕਾਰ ਕਰ ਲਿਆ, ਔਰ ਇੰਨਾ ਮਤਲਬ ਇੰਨਾ ਕੁ ਸਵੀਕਾਰ ਕੀਤਾ ਕਿ ਜਿਹਦੇ ਵੀ ਜਿਹੜੇ ਮੇਲੇ 'ਚ ਜਾਵੜਦੇ ਮੈਂ ਅਤੇ ਗਿੱਲ ਹਰਦੀਪ, ਖਾਸ ਕਰਕੇ ਪੰਜਾਬ 'ਚ ਹੋਵੇ ਜਾਂ ਕਿਤੇ ਵੀ ਹੋਵੇ, ਉਹਨਾਂ ਨੇ ਸਾਨੂੰ ਐਨ ਐਂਡ ਤੱਕ ਬਿਠਾਈ ਰੱਖਣਾ, ਜਾਣਨਾ ਤਾਂ ਜਾਣਨਾ ਵੀ ਜੇ ਇਹਨਾਂ ਨੂੰ ਪਹਿਲਾਂ ਲਾ ਤਾ ਅਤੇ ਉਦੋਂ ਬਾਅਦ ਸਾਡਾ ਯਾਰ ਕੰਮ ਅਜੇ ਖੜ੍ਹ ਜਾਓ ਯਾਰ, ਹਜੇ ਥੋੜ੍ਹਾ ਚਿਰ ਹੋਰ ਠਹਿਰ ਜਾਓ। ਅੱਛਾ ਕਿੰਨਾ ਕੁ ਸਮਾਂ ਲਾਉਂਦੇ ਹੋ ਜੀ ਪੰਜਾਬ 'ਚ ਅੱਜ ਕੱਲ੍ਹ? ਪੰਜਾਬ 'ਚ ਅਸੀਂ ਜੀ ਹਰ ਸਾਲ ਨਵੰਬਰ ਦੇ ਵਿੱਚ ਚਲੇ ਜਾਈਦਾ। ਅੱਛਾ ਜੀ। ਨਵੰਬਰ ਅੱਧ ਅਤੇ ਕਦੇ 10 ਨਵੰਬਰ ਨੂੰ ਕਦੇ, ਅਤੇ ਫਿਰ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ। ਅੱਛਾ, ਮਾਰਚ ਦੇ ਐਂਡ ਪਿੱਛੇ ਚੱਲਦਾ ਰਹਿੰਦਾ ਜੀ ਕੰਮ ਸਰ? ਹਾਂਜੀ ਬਿਲਕੁਲ, ਪਿੱਛੇ ਮੇਰੇ ਪਾਰਟਨਰ ਹੈਗੇ ਨੇ ਜਿਹੜਾ ਸਾਡਾ ਬਿਜ਼ਨਸ ਚੱਲਦਾ। ਅੱਛਾ। ਅਤੇ ਉਹ ਸਾਂਭਦੇ ਨੇ, ਮੇਰੇ ਲੜਕੇ ਹੈਗੇ ਨੇ ਦੋ, ਅਤੇ ਬਾਕੀ ਉੱਥੇ ਜਾ ਕੇ ਪੰਜਾਬ ਦੇ ਵਿੱਚ ਫਿਰ ਅਸੀਂ ਆਹ ਨਵੀਆਂ ਨਵੀਆਂ ਚੀਜ਼ਾਂ ਲੱਭ ਕੇ ਲਈਦੀਆਂ। ਅੱਛਾ। ਹਾਂਜੀ, ਉੱਥੋਂ ਲੋਕਾਂ ਤੋਂ ਸੁਣੀ ਦਾ ਕੁਛ ਨਾ ਕੁਛ, ਫਿਰ ਉੱਥੇ ਸਰਕਾਰਾਂ ਦੇਖੀ ਦੀਆਂ ਵੀ ਕੀ ਕੁਛ ਹੋ ਰਿਹਾ, ਅਤੇ ਸਰਕਾਰ ਦੀ ਗੱਲ ਆ ਗਈ। ਮੈਂ ਗੀਤ ਹੁਣ ਸਾਡਾ ਨਾ, ਅਸੀਂ ਉਹ ਇੱਕ ਤਾਂ ਚੱਕਰ ਇਹ ਆ ਵੀ ਮੇਰੇ ਜਿਹੜੇ ਕਈ ਗੀਤ ਹੈਗੇ ਨਾ ਜਿਹੜੇ ਉਹ ਕੋਈ ਗਾ ਨਹੀਂ ਸਕਦਾ, ਜ਼ਰੂਰਤ ਹੈ ਨਹੀਂ ਗੀ, ਡਰਦੇ ਨੇ ਲੋਕ। ਮੈਂ ਹਾਲਾਂਕਿ ਆਪ ਸਟੇਜਾਂ 'ਤੇ ਮੈਂ ਬੋਲਦਾ ਨਾ, ਮੈਂ ਗੱਲਾਂ ਜਿਹੜੀਆਂ ਕਈ ਵਾਰੀ ਲਿਖੀਆਂ ਮੈਂ ਜਿਹੜਾ ਕੌੜੀਆਂ ਮੈਂ ਤੁਹਾਨੂੰ ਉਸ ਤੋਂ ਪਹਿਲਾਂ ਗੀਤ ਤੋਂ ਪਹਿਲਾਂ ਮੈਂ ਤੁਹਾਨੂੰ ਸੁਣਾਉਣਾ। ਮੈਂ ਨਾ ਬਰਨਾਲੇ ਨੂੰ ਚੱਲਿਆ ਅਤੇ ਰਸਤੇ ਦੇ ਵਿੱਚ ਧਰਨਾ ਲੱਗਿਆ। ਅੱਛਾ ਜੀ। ਅਤੇ ਉਹ ਪੁਲਿਸ ਵਾਲੇ ਖੜ੍ਹੇ ਸੀ ਅਤੇ ਮੈਂ ਉਹਨੂੰ ਕਿਹਾ ਯਾਰ ਮੈਂ ਕਿ ਵੀ ਮੈਂ ਜਾਣਾ, ਲੰਘ ਲਿਆ ਦਿਓ। ਮੈਨੂੰ ਕਹਿੰਦੇ ਉਹ DSP ਸਾਹਿਬ ਖੜ੍ਹੇ, ਉਹਨਾਂ ਨਾਲ ਗੱਲ ਕਰ ਲਓ। ਮੈਂ ਉਹਨਾਂ ਕੋਲ ਜਾ ਵੜਿਆ, ਮੈਂ ਕਿਹਾ ਬਾਈ ਜੀ ਉਹ ਸੁਣਾ ਵੀ ਬਰਾੜ ਕੀ ਹਾਲ ਆ, ਉਹ ਮੈਨੂੰ ਜਾਣਦੇ ਸੀ। ਮੈਨੂੰ ਕਹਿੰਦਾ ਯਾਰ ਮੈਂ ਤੁਹਾਨੂੰ ਨੰਘਾ ਤਾ ਦੇਵਾਂ, ਅਤੇ ਕਹਿੰਦਾ ਮੇਰੇ ਗਲ ਪੈ ਜਾਣਗੇ, ਕਹਿੰਦੇ ਵੀ ਅਸੀਂ ਤਾਂ ਧਰਨਾ ਲਾਇਆ ਤਾਂ ਤੂੰ ਨੰਘਾਈ ਜਾਂਦਾ। ਮੈਂ ਕਿਵੇਂ ਧਰਨਾ, ਕਾਹਦਾ ਧਰਨਾ? ਕਹਿੰਦਾ ਧਰਨਾ ਕਾਹਦਾ ਹੁੰਦਾ, ਵਿਹਲੇ ਲੋਕ ਹੈਗੇ, ਇਹਨਾਂ ਨੂੰ ਲੀਡਰ ਲੋਕ ਜਿਹੜੇ ਮਗਰ ਲਾ ਲੈਂਦੇ ਆ। ਅਤੇ ਉਹ ਫਿਰ ਮੈਂ ਆ ਕੇ ਉਹਦੀਆਂ ਲਿਖੀਆਂ। ਹਾਂਜੀ, ਆਉਣ ਦਿਓ ਜੀ। ਹਾਂਜੀ। ਲੀਡਰ ਆਖਿਆ ਆਪਣੇ ਵਰਕਰਾਂ ਨੂੰ, ਵਿਉਂਤ ਬੰਦੀ ਨਾ ਕੋਈ ਵਿਚਾਰ ਲਈਏ, ਉਹ ਵਿਹਲੇ ਫਿਰਦੇ ਆ, ਤੁਹਾਨੂੰ ਮੈਂ ਕੰਮ ਦੇਵਾਂ, ਕੱਲ੍ਹ ਨੂੰ ਧਰਨਾ ਨਾ ਸੜਕ 'ਤੇ ਮਾਰ ਲਈਏ। ਅੱਛਾ। ਇਕੱਠ ਸੀਗਾ, ਇੱਧਰੋਂ ਇੱਕ ਵਰਕਰ ਬੋਲਿਆ, ਕਹਿੰਦਾ ਵਰਕਰ ਬੋਲਿਆ ਗੁਰੂ ਜੀ ਸਿਰਫ ਧਰਨਾ, ਆਪਾਂ ਪੁਤਲਾ ਨਾ ਕਿਸੇ ਦਾ ਸਾੜ ਲਈਏ। ਕਹਿੰਦਾ ਚਾਵਾਂ ਨਾਲ ਜੋ ਪੁੱਤ
ਕਹਿੰਦਾ ਆਪਾਂ ਦੇਖਾਂਗੇ ਸੜਕ 'ਤੇ ਤੜਫਦੇ ਨੂੰ, ਇੱਥੋਂ ਲੰਘ ਨਾ ਕੋਈ ਬਿਮਾਰ ਜਾਵੇ, 100-200 ਕਰੋੜ ਦਾ ਮੁਲਕ ਨੂੰ ਪਵੇ ਘਾਟਾ, ਵੱਡੀ ਖਬਰ ਇਹ ਵਿੱਚ ਅਖਬਾਰ ਜਾਵੇ, ਜਾ ਕੇ ਲੋਕਾਂ ਨੂੰ ਮਤ ਦੀ ਗੱਲ ਦੱਸੋ, ਇੱਥੋਂ ਲੰਘ ਨਾ ਮੱਖਣ ਬਰਾੜ ਜਾਵੇ। ਕੀ ਬਾਤ ਹੈ। ਸੋ ਇਸ ਤਰ੍ਹਾਂ ਦੇ ਕੰਮ ਮਤਲਬ ਉੱਥੇ ਹੋਈ ਜਾਂਦੇ, ਹਾਲਾਂਕਿ ਲੋਕਾਂ ਨੂੰ ਵੀ ਪਤਾ ਕਿਉਂ ਬੈਠੇ ਅਸੀਂ, ਕਾਹਦਾ ਧਰਨਾ ਯਾਰ, ਚੱਲ ਛੱਡ ਯਾਰ, ਉਹ ਫਲਾਨਾ ਜਥੇਦਾਰ ਕਹਿੰਦਾ ਸੀ, ਫਲਾਨਾ ਮੰਤਰੀ ਕਹਿੰਦਾ ਸੀ ਯਾਰ ਅੱਜ ਆਪਾਂ ਆਹ ਕੰਮ ਕਰਨਾ ਹੈ ਜਾਂ ਉਹ ਫਲਾਨਾ ਕਰਨਾ ਆ। ਉਸ ਤੋਂ ਅਗਲਾ ਕੀਤਾ ਮੇਰਾ, ਕਹਿੰਦਾ ਵੀ ਕਈ ਸਾਲ ਉਹ ਲੁੱਟ ਕੇ ਖਾ ਗਏ, ਅੱਛਾ ਉਹ ਤੁਰ ਗਏ, ਹੁਣ ਦੂਜੇ ਆ ਗਏ, ਅੱਛਾ ਬੇਈਮਾਨ ਦਾ ਢਿੱਡ ਦੱਸੀ ਕਿਉਂ ਭਰਦਾ ਨਹੀਂ ਰੱਬਾ, ਉਹ ਬਣਿਆ ਫਿਰਦਾ ਰੱਬ ਤੇ ਤੋਂ ਕੋਈ ਡਰਦਾ ਹੀ ਨਹੀਂ ਰੱਬਾ। ਓਏ ਹੋਏ, ਅੱਛਾ ਕਹਿੰਦਾ ਤੂੰ ਕਹਦਾ ਹਾਂ ਰੱਬ ਤੇ ਤੋਂ ਡਰਦਾ ਤਾਂ ਹੈ ਨਹੀਂ, ਤੂੰ ਕੋਈ ਡਰਦਾ ਤਾਂ ਹੈ ਨਹੀਂ, ਵਾਕਈ ਤੁਹਾਡੇ ਸਾਹਮਣੇ ਹੈ, ਬਿਲਕੁਲ ਕੋਈ ਡਰਦਾ, ਸਵਾਲ ਨਹੀਂ ਪਤਾ ਹੁੰਦਾ ਕੋਈ ਜੇ ਡਰਦਾ ਹੋਵੇ ਜਾਂ, ਹੁਣ ਆਪਾਂ ਸੀਗੇ ਆਪਣੇ ਮਾਪੇ ਆਪਣੇ ਮਾਂ ਪਿਓ ਆਪਾਂ ਨੂੰ ਕਹਿੰਦੇ ਸੀ ਪਿੰਡ ਦੇ ਤੋਂ ਵੀ ਡਰਦੇ ਸੀ ਵੀ ਹਰਾਮ ਦਾ ਮਾਲ ਖਾਂਦਾ ਖਾਈਦਾ ਨਹੀਂ ਹੁੰਦਾ, ਇਹ ਪਚਦਾ ਨਹੀਂ ਹੁੰਦਾ, ਬਿਲਕੁਲ ਜਾਂ ਫਲਾਨਾ ਨਹੀਂ ਹੁੰਦਾ। ਉਹ 'ਚ ਮੈਂ ਲਿਖਿਆ ਕਹਿੰਦਾ ਕਿਹੋ ਜਿਹਾ ਤੂੰ ਮੇਧਾ ਲਾਇਆ ਪਚ ਜਾਂਦਾ ਕਿਵੇਂ ਮਾਲ ਪਰਾਇਆ, ਖਾਈ ਜਾਣ ਮਲਾਈ ਦੁੱਧ ਤਾਂ ਕੱਢਦਾ ਨਹੀਂ ਰੱਬਾ, ਉਹ ਬਣਿਆ ਫਿਰਦਾ ਰੱਬ ਤੇ ਇੱਥੋਂ ਕੋਈ ਡਰਦਾ ਹੀ ਨਹੀਂ ਰੱਬਾ, ਹੜ ਆਉਂਦਾ ਜਾਂ ਹੁੰਦੇ ਦੰਗੇ ਮਰਦੇ ਆ ਸਦਾ ਭੁੱਖੇ ਨੰਗੇ, ਠੱਗ ਚੋਰ ਜਾਂ ਲੀਡਰ ਕਿਉਂ ਨਹੀਂ ਮਰਦਾ ਹੋਏ ਰੱਬਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਲਿਖਣ ਦਾ ਮੈਨੂੰ ਬੜਾ ਸ਼ੌਂਕ ਆ, ਔਰ ਮੈਂ ਜਿਹਨੂੰ ਕੋਲ ਵੀ ਮੈਨੂੰ ਇਹ ਨਹੀਂ ਕੋਈ ਮੇਰੇ ਕਿਸੇ ਨਾਲ ਜੈਲਸ ਆ, ਮੈਂ ਅਸਲੀਅਤ ਲਿਖਦੇ, ਅਸਲੀਅਤ ਸੱਚਾਈ ਲਿਖਦੇ। ਬਰਾੜ ਸਾਹਿਬ ਬਹੁਤ ਸਾਰੇ ਗੀਤ ਤੁਸੀਂ ਦੱਸਿਆ, 36 ਗੀਤ ਥੋੜ੍ਹੇ ਨਹੀਂ ਹੁੰਦੇ ਜੀ, 3 ਦਰਜਨ ਗੀਤ ਤੁਹਾਡੇ ਰਿਕਾਰਡ ਹੋ ਚੁੱਕੇ ਨੇ ਅਤੇ 30 ਦਰਜਨਾਂ ਤੁਸੀਂ ਲਿਖੇ ਨੇ, ਅੱਜ ਤੱਕ ਦਾ ਜਿਹੜਾ ਤੁਹਾਨੂੰ ਸਭ ਤੋਂ ਵਧੀਆ ਤੁਹਾਡਾ ਇੱਕ ਕੋਈ ਗੀਤ ਲੱਗਦਾ ਉਹ ਕਿਹੜਾ ਜੀ? ਜੇ ਹੁਣ ਤੁਸੀਂ ਮਾਂ ਨੂੰ ਪੁੱਛੋ ਕਿਸੇ ਨੂੰ ਤੇਰਾ ਪੁੱਤ ਕਿਹੜਾ ਸਾਰਿਆਂ ਤੋਂ ਵਧੀਆ, ਤੂੰ ਕੀ ਕਹੂਗੀ? ਪਰ ਲਾੜਲਾ ਕੋਈ ਨਾ ਕੋਈ ਤਾਂ ਹੁੰਦਾ ਜੀ, ਲਾੜਲਾ ਤਾਂ ਹੁੰਦਾ ਹੈ ਕੋਈ ਨਾ ਕੋਈ, ਲੇਕਿਨ ਅਸੀਂ ਪਰ ਉਹਦੇ 'ਚ ਫਰਕ ਨਹੀਂ ਸਮਝ ਸਕਦੇ ਵੀ, ਅਤੇ ਉਹ ਜੇ ਲਾੜਲਾ ਹੋਊਗਾ ਵੀ ਤਾਂ ਉਹ ਦੱਸਦੀ ਨਹੀਂ ਹੁੰਦੀ ਕਿਸੇ ਕਦੇ। ਚਲੋ ਇਹਨੂੰ ਹੋਰ ਸੁਖਾਲਾ ਕਰਦਾ ਮੈਂ, ਹਾਂਜੀ ਤੁਹਾਨੂੰ ਭਾਵੇਂ ਸਾਰੇ ਵਧੀਆ ਲੱਗਦੇ ਨੇ, 76 ਵੀ ਵਧੀਆ ਲੱਗਦੇ ਨੇ ਅਤੇ 36 ਵੀ ਵਧੀਆ ਲੱਗਦੇ ਨੇ ਜੀ ਜੀ, ਪਰ ਕਈ ਵਾਰੀ ਲੋਕਾਂ ਨੇ ਕੋਈ ਜ਼ਿਆਦਾ ਪਸੰਦ ਕੀਤਾ ਹੁੰਦਾ, ਕਿਉਂਕਿ ਲੋਕਾਂ ਦੀ ਕਚਹਿਰੀ ਚ ਸਭ ਤੋਂ ਵਧੀਆ ਕਰੀਂ ਕਿਤੇ ਮੇਲ ਰੱਬਾ ਦਿੱਲੀ ਅਤੇ ਲਾਹੌਰ ਦਾ। ਅੱਛਾ ਜੀ, ਹਾਂਜੀ ਇਹਦਾ ਲਾਸਟ ਅੰਤਰਾ ਸੁਣਾਓ ਜੀ। ਹਾਂਜੀ ਇਹਦਾ ਲਾਸਟ ਅੰਤਰਾ ਜਿਹੜਾ ਸੀਗਾ, ਵੀਜੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਮੱਖਣ ਬਰਾੜ ਲੋਚੇ ਪੰਜਾਬ ਸਾਹਿਬ ਜਾਣ ਨੂੰ, ਵਸਦਾ ਕੈਨੇਡਾ ਪਿੰਡ ਮੱਲ ਕੇ ਹਪੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਅਤੇ ਲਾਹੌਰ ਦਾ। ਹੁਣ ਬਹੁਤ ਸਾਰੇ ਲੋਕ ਨੇ ਉਹ ਤਾਂ ਚਾਹੁੰਦੇ ਨੇ ਕਿ ਆਪਾਂ ਫਲਾਣੇ ਕੋਲ ਗੀਤ ਰਿਕਾਰਡ ਹੋ ਜਾਓ, ਤਰਲੋ ਮੱਛੀ ਵੀ ਰਹਿੰਦੇ ਨੇ, ਚੋਰ ਮੋਰੀਆਂ 'ਚ ਵੀ ਲੰਘਦੇ ਨੇ, ਕਈ ਤਾਂ ਕੋਲੋਂ ਪੈਸੇ ਦੇ ਕੇ ਰਿਕਾਰਡ ਕਰਾਉਣ ਲੱਗ ਪੈਂਦੇ ਕਰਾਉਂਦੇ ਜੀ। ਹੁਣ ਤੁਸੀਂ ਤਾਂ ਗੁਰਦਾਸ ਮਾਨ, ਹੰਸਰਾਜ, ਹੰਸ, ਮਲਕੀਤ ਜਿਹੜੇ ਵੱਡੇ ਥੰਮ ਸੀ ਸਾਰਿਆਂ ਕੋਲ ਰਿਕਾਰਡ ਹੋ ਚੁੱਕੇ, ਪਰ ਫਿਰ ਵੀ ਕਈ ਵਾਰੀ ਇਨਸਾਨ ਦੇ ਲਾਲਸ ਹੈ, ਅਸੀਂ ਇਨਸਾਨ ਹਾਂ ਜੀ ਜੀ ਜੀ, ਹੁੰਦੀ ਹੈ ਮਨਸ਼ਾ ਕਿ ਯਾਰ ਇਹਦੇ ਕੋਲ ਗੀਤ ਰਿਕਾਰਡ ਹੋ ਜਾਏ, ਹੈ ਜੀ? ਨਹੀਂ ਇਹੋ ਜਿਹਾ ਕੋਈ ਮੇਰੇ ਦਿਮਾਗ 'ਚ ਨਹੀਂ ਹੈਗਾ, ਮੈਂ ਤਾਂ ਸਮਾਂ ਇਹ ਸੋਚਦਾ ਹੁੰਦਾ ਵੀ ਇਹ ਤਾਂ ਹੁਣ ਅਗਲੇ ਨੂੰ ਦੇਖਣਾ ਉਹਨਾਂ ਨੇ ਵੀ ਇਹ ਜਿਹੜਾ ਰਾਈਟਰ ਹੈ ਇਹ ਕੀ ਲਿਖਦਾ ਆ ਅਤੇ ਕੀ ਅਸੀਂ ਗਾ ਸਕਦੇ ਹਾਂ ਜਾਂ ਨਹੀਂ ਗਾ ਸਕਦੇ ਗੇ, ਅਤੇ ਮੈਂ ਇਹੋ ਗੱਲ ਕਰਦਾ ਹੁੰਦਾ ਵੀ ਜਿਹੜਾ ਉਸ ਗਾਣੇ ਨਾਲ ਇਨਸਾਫ ਕਰਦਾ ਹੋਵੇ ਉਹ ਭਾਵੇਂ ਕੋਈ ਵੀ ਹੋਵੇ ਕੋਈ ਵੀ ਹੋਵੇ। ਅੱਛਾ ਬਹੁਤ ਸਾਰੇ ਲੋਕ ਨੇ ਉਹ ਆਲੇ ਦੁਆਲੇ ਜਿਹੜਾ ਕੁਛ ਹੁੰਦਾ ਉਹਦੇ ਖਿਲਾਫ਼ ਵੀ ਬੋਲਦੇ ਨੇ, ਹਾਂਜੀ ਸੁਣਦੇ ਵੀ ਉਹੀ ਨੇ, ਬਿਲਕੁਲ ਕਰੋੜਾਂ ਦੇ ਵੀ ਉਹੀ ਕਲਾਕਾਰ ਕਰ ਦਿੱਤੇ। ਹਾਂਜੀ ਤੁਸੀਂ ਇਸ ਗੱਲ ਨਾਲ ਕਿੰਨੇ ਕੁ ਸਹਿਮਤ ਹੋ ਕਿ ਲੋਕ ਉਹਨਾਂ ਨੂੰ ਇਹ ਸੁਣਦੇ ਨੇ ਜਿਹੜਾ ਮਾੜਾ ਗਾਉਂਦੇ? ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਗਾ, ਔਰ ਉਹਨਾਂ ਦੇ ਗਾਣਿਆਂ ਦੇ ਉੱਤੇ ਜਿੰਨੇ ਜਿੰਨੇ ਵਿਊ ਹੁੰਦੇ ਆ ਉਹ ਤੁਸੀਂ ਆਪ ਹੀ ਦੇਖ ਲਓ, ਪਹਿਲਾਂ ਉਹ ਉਹਨਾਂ ਨੂੰ ਭੰਡੇ ਜਾਣਗੇ ਅਤੇ ਮੁੜ ਕੇ ਜਦੋਂ ਉਹਨਾਂ ਦਾ ਗਾਣਾ ਲੱਗੇ ਉਹਦੇ 'ਚ ਭੰਗੜਾ ਵੀ ਪਾਈ ਜਾਂਦੇ ਹੁੰਦੇ, ਉਹਦੇ 'ਤੇ ਪਾਉਣਗੇ। ਹਾਂਜੀ ਅੱਛਾ ਜੇ ਇੱਕ ਕੋਈ ਕਲਾਕਾਰ ਚੁਣਨਾ ਹੋਵੇ, ਹਾਂਜੀ ਮੱਖਣ ਬਰਾੜ ਸਾਹਿਬ ਨੇ ਆਪਣੇ ਵਾਸਤੇ ਜੀ ਵੀ ਮੈਂ ਯਾਰ ਮੇਰੇ ਕੋਲ 5 ਕੁ ਮਿੰਟ ਨੇ ਮੈਂ ਸੁਣਨਾ ਕਿਸੇ ਨੂੰ, ਹਾਂਜੀ ਕਿਹਨੂੰ ਸੁਣੋਗੇ? ਸਿਰਫ ਇੱਕ ਨੂੰ। ਮੈਂ ਜਦੋਂ ਕਿਤੇ ਕਿਸੇ ਨੂੰ ਸੁਣਦਾ ਉਹਨੇ ਸ਼ੌਕਤ ਅਲੀ ਨੂੰ ਮੈਂ ਜ਼ਿਆਦਾ ਸੁਣਦਾ, ਸ਼ੌਕਤ ਅਲੀ ਸਾਹਿਬ। ਹਾਂਜੀ ਅੱਛਾ ਮੈਨੂੰ ਇਹ ਦੱਸਿਓ ਰਾਜ ਬਰਾੜ ਨਾਲ ਕਿੰਨੀ ਕਿਸਾਨ ਸੀ ਅਤੇ ਕਿਹੋ ਜਿਹੇ ਇਨਸਾਨ ਸੀ? ਬਹੁਤ ਸਾਰੇ ਲੋਕ ਉਹਨਾਂ ਨੂੰ ਕਦੇ ਮਿਲੇ ਨਹੀਂ ਹੋਣੇ। ਹਾਂਜੀ ਬਹੁਤ ਵਧੀਆ ਸੀਗਾ ਜੀ, ਜੇ ਜੋ ਉਹਦੇ ਵਿੱਚ ਗੁਣ ਸੀ ਨਾ ਜੀ ਉਸ ਮੁੰਡੇ ਦੇ ਵਿੱਚ, ਹਰ ਟਾਈਪ ਦਾ ਗੁਣ, ਰਾਈਟਰ, ਸਿੰਗਰ, ਕੰਪੋਜ਼ਰ, ਡਾਇਰੈਕਟਰ, ਐਕਟਰ, ਮਤਲਬ ਹਰ ਇੱਕ ਚੀਜ਼ ਸੀਗੀ ਉਹਦੇ ਵਿੱਚ, ਲੇਕਿਨ ਉਹਦੀ ਜਿਹੜੀ ਕਿਲੋ ਵੀ ਪਰਮਾਤਮਾ ਵਾਲੀ ਜਿਹੜੀ ਉਮਰ ਆ ਉਹ ਥੋੜ੍ਹੀ ਸੀਗੀ। ਮੱਖਣ ਬਰਾੜ ਮੈਨੂੰ ਪਤਾ, ਮੇਰਾ ਗੀਤ ਗਾਇਆ ਸੀ ਉਹਨੇ, ਮੈਨੂੰ ਪਤਾ। ਹਾਂਜੀ ਮੱਖਣ ਬਰਾੜ ਹਾਸੇ ਵੀ ਬਹੁਤ ਬਖੇਰਦਾ ਜਦੋਂ ਕਿਸੇ ਮਹਿਫਲ ਦੇ ਵਿੱਚ ਬੈਠਦਾ, ਪਰ ਕਿਸੇ ਖਾਸ ਗੱਲ 'ਤੇ ਮੱਖਣ ਬਰਾੜ ਨੂੰ ਗੁੱਸਾ ਆਉਂਦਾ ਜੀ? ਨਹੀਂ ਮੇਰਾ ਖਿਆਲ ਜੀ ਮੇਰੀ ਜ਼ਿੰਦਗੀ 'ਚ ਹਜੇ ਇਹੋ ਜਿਹਾ ਕੋਈ ਗੱਲ ਨਹੀਂ ਹੈ। ਹਾਂ ਗੁੱਸਾ ਮੈਨੂੰ ਇੱਕ ਗੱਲ 'ਤੇ ਜ਼ਰੂਰ ਆਉਂਦਾ, ਜਦੋਂ ਕੋਈ ਬੰਦਾ ਮੈਨੂੰ ਜਾਣਦਾ ਅਤੇ ਉਹ ਮੇਰੇ ਸਾਹਮਣੇ ਝੂਠ ਬੋਲਦਾ, ਝੂਠ ਬੋਲਣ ਬੰਦੇ ਨੂੰ ਆਦਤਾਂ ਹੁੰਦੀਆਂ ਕਈਆਂ ਨੂੰ ਬਹੁਤ, ਉਹਨੇ ਉਵੇਂ ਬੈਠਿਆਂ ਨੂੰ ਛੱਡ ਜਾਣਾ, 5-7 ਬੰਦੇ ਬੈਠੇ ਆ ਮੇਰਾ, ਉਹ 5 ਕਰੋੜ ਤਾਂ ਫਲਾਨੇ ਦੇ ਕੋਲ ਸੀਗਾ ਪਿਆ, ਮੇਰਾ 10 ਕਰੋੜ ਫਲਾਨੇ ਕੋਲ ਪਿਆ ਸੀਗਾ, ਉਹ ਫਿਰ ਮੈਨੂੰ ਉਦੋਂ ਬਹੁਤ ਗੁੱਸਾ ਹੁੰਦਾ। ਅੱਛਾ ਪੰਜਾਬ ਦੇ ਮੇਲਿਆਂ ਦਾ ਤੁਸੀਂ ਜ਼ਿਕਰ ਕੀਤਾ ਕਿ ਲਗਭਗ 5-6 ਮਹੀਨੇ ਤੁਸੀਂ ਉੱਥੇ ਲੱਗ ਜਾਂਦੇ ਹੋ ਜੀ, ਪੰਜਾਬ ਦੇ ਮੇਲਿਆਂ ਦੇ ਵਿੱਚ ਜਾਂ ਪੰਜਾਬ ਦੇ ਲੋਕ, ਹਾਂਜੀ ਆਪਾਂ ਤਾਂ ਕਹਿੰਦੇ ਹਾਂ ਕਿ ਮਾੜਾ ਗੀਤ, ਕਿਉਂਕਿ ਹਿੱਟ ਵੀ ਹੋ ਰਹੇ ਨੇ ਨੋ ਡਾਊਟ, ਬਿਲਕੁਲ, ਪੰਜਾਬ ਦੇ ਲੋਕ ਹਾਲੇ ਵੀ ਚੰਗਾ ਸੁਣਦੇ ਆ ਜੀ ਮੇਲਿਆਂ 'ਚ?
ਆਪਾਂ ਕਿਸੇ ਦੇ ਘਰ ਜਾਈਏ ਨਾ, ਕਿਸੇ ਦੇ ਚਲੇ ਜਾਈਏ, ਚਲੋ ਮਿਲਣ ਚਲੇ ਗਏ ਆਪਾਂ, ਆਮ ਤੌਰ 'ਤੇ ਕੀ ਕਰਦੇ ਜਾਂਦੇ ਆ, ਇੱਧਰ ਆ ਬੂਹਾ ਬੰਦ ਕਰੇ, ਦਰਗਾਉਣ ਵਾਲੇ ਆਏ ਹੋਏ ਆ, ਬੁੜੀਆਂ ਫਿਰਦੀਆਂ, ਲੋਕ ਉਹਨੂੰ ਪਰਿਵਾਰ ਦਾ ਹਿੱਸਾ ਨਹੀਂ ਬਣਾਉਣਾ ਚਾਹੁੰਦੇ, ਹਿੱਸਾ ਨਹੀਂ ਬਣਾਉਂਦੇ, ਇੱਧਰ ਬੁੜੀਆਂ ਫਿਰਦੀਆਂ ਆਪਣੀ, ਲੇਡੀਜ਼ ਫਿਰਦੀਆਂ, ਇੱਧਰੋਂ ਬੂਹਾ ਬੰਦ ਕਰ ਦਿਓ, ਪਰ ਸਾਨੂੰ ਇਹ ਮਾਣ ਅਸੀਂ ਜਿਹੜੇ ਘਰ ਜਾਵੜੀਏ ਨਾ, ਉਹ ਕਹਿੰਗੇ ਇੱਕ ਮਿੰਟ ਯਾਰ ਫੇਰ ਸ਼ੁਰੂ ਕਰਿਓ, ਪਹਿਲਾਂ ਸਾਨੂੰ ਲੇਡੀਜ਼ ਨੂੰ ਬੀਬੀਆਂ ਸੱਦ ਲਈਏ, ਸੱਦ ਲਈਏ ਬੀਬੀਆਂ ਨੂੰ, ਹਾਂਜੀ, ਬਹੁਤ ਵੱਡੀ ਗੱਲ ਹੈ, ਆਪਣੇ ਆਪ 'ਚ ਵੱਡੀ ਪ੍ਰਾਪਤੀ, ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਵਾਸਤੇ। ਅੱਛਾ, ਪੜ੍ਹਨ ਦਾ ਸ਼ੌਕ ਰੱਖਦੇ ਹੋ ਜੀ, ਪੜ੍ਹਦੇ ਹੋ? ਹਾਂ ਬਿਲਕੁਲ ਜੀ, ਬਿਲਕੁਲ ਮੈਂ ਪੜ੍ਹਦਾ, ਬਹੁਤ ਜਿਹੜੀਆਂ ਬੁੱਕਾਂ ਵਗੈਰਾ ਕਈ ਵਾਰੀ ਮੈਨੂੰ ਮਿਲ ਜਾਣਾ ਉਹ ਪੜ੍ਹਦਾ, ਮੈਂ ਅਖਬਾਰ ਬਹੁਤ ਪੜ੍ਹਦਾ। ਅੱਛਾ, ਬਹੁਤ ਸਾਰੇ ਲੋਕ ਨੇ ਉਹ ਕਹਿੰਦੇ ਅਸੀਂ ਪੜ੍ਹਦੇ ਨਹੀਂ ਤਾਂ ਕਿ ਸਾਡੇ 'ਤੇ ਕਿਸੇ ਦੇ ਹੋਰ ਦਾ ਰੰਗ ਨਾ ਚੜ੍ਹਦੇ, ਇੱਦਾਂ ਤਾਂ ਨਹੀਂ ਕੁਛ? ਨਹੀਂ ਨਹੀਂ, ਕੋਈ ਚੱਕਰ ਨਹੀਂ, ਕਿਹਨੂੰ ਜ਼ਿਆਦਾ ਪੜ੍ਹਦੇ ਹੋ ਜੇ, ਨਾਵਲਕਾਰ ਕਦੇ ਨਾਵਲ ਪੜ੍ਹਦੇ ਹੋ ਜੀ? ਮੈਂ ਜਸਵੰਤ ਸਿੰਘ ਕੰਵਲ, ਆ ਤਾਂ ਸਿਰੇ ਦੀ ਟੀ ਸੀ ਨੇ ਹੱਥ ਪਾਈ ਜਾਂਦੇ ਜੀ, ਉਹ ਵੀ ਤੁਹਾਡੇ ਲਗਭਗ ਨੇੜੇ ਸਾਡੇ, ਬਿਲਕੁਲ ਜੀ, ਮੈਂ ਉਹੀ ਕਹਿੰਦਾ ਵੀ ਉੱਥੇ ਇੱਕ ਗੀਤਕਾਰ ਨਾਵਲਕਾਰ ਲੇਖਕਾਂ ਦੀ ਗੱਲ ਕਰੀਏ, ਬਹੁਤ ਵੱਡੇ ਵੱਡੇ ਧਨੰਤਰ ਦਿੱਤੇ ਆ ਉਸ ਧਰਤੀ ਨੇ। ਬਿਲਕੁਲ ਜੀ, ਪੰਜਾਬੀ ਬੋਲੀ ਨੂੰ ਜਿਹਨੂੰ ਕੋਲ ਵੀ ਇੱਕ ਜਿਹਨੂੰ ਕੋਲ ਇੱਕ ਰੰਗ ਚੜਿਆ ਹੋਇਆ ਸਾਰਿਆਂ ਦੇ ਉੱਤੇ। ਮਾਨਕ ਸਾਹਿਬ ਨਾਲ ਮੁਲਾਕਾਤਾਂ ਹੁੰਦੀਆਂ ਨੇ? ਬੜੀਆਂ ਮੁਲਾਕਾਤਾਂ, ਕਿਉਂਕਿ ਤੁਹਾਡੇ ਗੀਤ ਸੱਚਾਈ ਨੇ, ਲੋਕ ਸੱਚਾਈਆਂ ਬੜੀਆਂ ਪਾਉਂਦੇ। ਹਾਂਜੀ ਹਾਂਜੀ, ਕਦੇ ਮਾਨਕ ਸਾਹਿਬ ਨਾਲ ਸਬੱਬ ਨਾ ਬਣ ਸਕਿਆ? ਨਹੀਂ ਬਣਿਆ, ਇਹ ਆਪਣਾ ਪੰਜਾਬ ਹੋਵੇ ਗੁਰਦਾਸ ਮਾਨ ਦੀ ਮੈਂ ਕਾਪੀ 'ਚ ਲਿਖ ਕੇ ਦੇ ਕੇ ਆਇਆ। ਅੱਛਾ, ਉਹ ਮੁੜ ਕੇ ਉਹ ਆਪਦੇ ਆਪ ਨੂੰ ਗਾਲਾਂ ਕੱਢ ਕੱਢ ਕੇ ਕਰੀ ਜਾਵੇ, ਉਹ ਮੇਰੀ ਬੁੱਕ 'ਚ ਲਿਖ ਕੇ ਗਿਆ ਬਰਾੜ, ਅਸੀਂ ਇੱਕ ਤਾਂ ਇਕੱਠੇ ਹੋ ਕੇ ਕਿਸੇ ਵਿਆਹ 'ਚ। ਅੱਛਾ, ਅਤੇ ਮੈਂ ਉਹਨੂੰ ਕਿਹਾ ਆਪ ਚੱਕ, ਕਹਿੰਦਾ ਮੇਰੀ ਬੁੱਕ ਇਹਦੇ 'ਚ ਲਿਖ ਦੇ, ਕਹਿੰਦਾ ਅੱਛਾ ਜੀ, ਰਿਕਾਰਡ ਨਾ ਕਰਾਇਆ, ਰਿਕਾਰਡ ਨਾ ਕਰਾ ਸਕਿਆ। ਹੋਰ ਉਹ ਤੋਂ ਬਾਅਦ ਫਿਰ ਕਦੇ? ਉਸ ਤੋਂ ਬਾਅਦ ਤਾਂ ਬਹੁਤ ਵਾਰੀ ਅਸੀਂ ਇਕੱਠੇ ਹੋਏ, ਮੇਲਿਆਂ 'ਚ ਬੜੇ ਵਾਰੀ ਇਕੱਠੇ ਹੋਏ ਹਾਂ, ਬਾਕੀ ਮੇਰੇ ਨਾਨਕੇ ਉਹਦੇ ਪਿੰਡ ਸੀ। ਅੱਛਾ ਜੀ, ਅਤੇ ਉਹ ਕਈ ਵਾਰੀ ਲੰਘਦੇ ਟੱਪਦੇ ਨੇ ਆ ਜਾਣਾ, ਅਤੇ ਉਹਨਾਂ ਨੂੰ ਤੁਹਾਨੂੰ ਪਤਾ ਵੀ ਖਾਣ ਪੀਣ ਦਾ ਸ਼ੌਂਕ ਹੁੰਦਾ ਪੂਰਾ, ਅਤੇ ਮੇਰੇ ਬਾਪੂ ਨੂੰ ਉਹ ਫੁੱਫੜਾ ਲਿਆ ਕਰਾਂ, ਚੱਕ ਕੇ ਫਲਾਣੀ ਚੀਜ਼ ਲਿਆ ਕਰਾਂ, ਉਹ ਕਰ ਜੇ ਕਰ ਬਹੁਤ ਕਰ, ਬੜਾ ਕਾਫੀ ਆਪਣਾ ਉਹਨਾਂ ਨਾਲ ਪਿਆਰ ਸੀਗਾ ਬਹੁਤ ਜ਼ਿਆਦਾ। ਹੁਣ ਮੈਂ ਉਹਦੇ ਗੀਤ ਲਿਖਿਆ ਇੱਕ, ਉਹ ਜੀ ਮੇਰਾ ਖਿਆਲ ਜੇ ਉਹਦਾ ਕੋਈ ਸ਼ਾਗਿਰਦ ਹੈਗਾ, ਇੱਕ ਮੁੰਡਾ ਮੈਨੂੰ ਕਹਿੰਦਾ ਫਿਰਦਾ, ਉਹ ਗੁਰਦਾਸ ਮਾਨ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਦੀ ਗੱਲ, ਵੱਡੀ ਗੱਲ ਜੀ, ਤੁਹਾਡਾ ਭਾਵੇਂ ਇੱਕੋ ਹੀ ਗੀਤ ਗਾਇਆ ਜੀ ਜੀ, ਉਹਦੇ ਤੋਂ ਬਾਅਦ ਕਦੇ ਕੋਈ ਨਵਾਂ ਗੀਤ ਸੁਣਾਇਆ ਜਾਂ ਗੱਲਬਾਤ ਅਕਸਰ ਹੁੰਦੀ ਰਹਿੰਦੀ? ਮੋਸਟਲੀ ਜਦੋਂ ਵੀ ਕਿਤੇ ਕਿਤੇ ਮਿਲਦੇ ਕਹਿੰਦੇ ਹੁਣ ਕੀ ਕਰ ਰਿਹਾ, ਨਵਾਂ ਕੀ ਕਰ ਰਿਹਾ, ਫਿਰ ਮੈਨੂੰ ਕਹਿੰਦੇ ਯਾਰ ਬਹੁਤ ਵਧੀਆ। ਨਹੀਂ ਕਦੇ ਉਹਨਾਂ ਨੇ ਕਿਹਾ ਯਾਰ ਮੈਨੂੰ ਦੇ ਦੇ? ਨਹੀਂ, ਅਜੇ ਤੱਕ ਹਾਂ, ਇੱਕ ਵਾਰੀ ਮੈਂ ਉਹਨਾਂ ਨੂੰ ਗੀਤ ਲਿਖ ਕੇ ਦਿੱਤਾ ਸੀਗਾ, ਅਤੇ ਮੈਨੂੰ ਕਹਿੰਦੇ ਹਾਂ ਮੈਨੂੰ ਦੇ ਦੇ, ਕਹਿੰਦੇ ਮੈਂ ਦੇਖਣਾ, ਮੈਂ ਕਿਹਾ ਚੱਲ ਠੀਕ ਹੈ, ਉਹਦੇ ਮੈਂ ਉਹਨੂੰ ਲਿਖਤਾ ਸੀਗਾ। ਕਿੰਨੇ ਕੁ ਸਾਲ ਦੀ ਗੱਲ ਹੈ ਜੀ ਇਹ? ਮੇਰਾ ਖਿਆਲ ਹੋ ਗਏ ਹੁਣੇ 5-6 ਸਾਲ ਹੋ ਗਏ। ਅੱਛਾ ਹਾਂਜੀ, ਅਸਲ 'ਚ ਉਹਨਾਂ ਦੇ ਦਿਮਾਗ 'ਚ ਇਹ, ਮੈਂ ਉਹਨਾਂ ਨੇ ਇੱਕ ਵਾਰ ਕਿਹਾ ਸੀਗਾ ਮੈਨੂੰ, ਕਹਿੰਦੇ ਯਾਰ ਪਹਿਲਾਂ ਹੀ ਬਹੁਤ ਚੱਲੀ ਜਾਂਦਾ, ਉਹ ਤੋਂ ਬਿਨਾਂ ਕਹਿੰਦੇ ਮੇਰਾ ਕੋਈ ਅਖਾੜਾ ਹੀ ਨਹੀਂ ਕੰਪਲੀਟ ਹੁੰਦਾ, ਹਰਥਾ ਲਾਉਂਦੇ ਹਰਥਿਆਂ, ਕਹਿੰਦਾ ਅਗਲਾ ਕਹਿੰਦਾ ਉਹ ਲਾਓ ਜੀ। ਹਾਂਜੀ, ਉਹ ਕਿੰਨਾ ਕੁ ਮਾਣ ਸਤਿਕਾਰ ਦਿੰਦੇ ਜੀ ਜਦੋਂ ਮਿਲਦੇ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਜਿਹਨੂੰ ਕੋਲ ਵੀ ਜਦੋਂ ਵੀ ਸਟੇਜ ਹੁੰਦੀ ਹੈ ਅਤੇ ਜੇ ਉਹਨਾਂ ਨੂੰ ਮੇਰਾ ਪਤਾ ਲੱਗ ਜਾਵੇ ਮੈਂ ਉੱਥੇ ਗਿਆ ਹੋਇਆ, ਮੇਲੇ 'ਚ ਪਤਾ ਲੱਗ ਜਾਵੇ ਜਾਂ ਕਿਸੇ, ਉਹਨਾਂ ਨੇ ਸਪੈਸ਼ਲੀ ਮੈਨੂੰ ਸੱਦਣਾ ਉੱਥੇ, ਅਤੇ ਮੈਨੂੰ ਫਿਰ ਉਹਨਾਂ ਨੇ ਕਹਿਣਾ ਸੁਣਾ ਹੀ ਕਰਾਂ ਕੁਛ। ਇੱਕ ਵਾਰੀ ਦੀ ਗੱਲ ਹੈ ਜੀ, ਤੁਹਾਨੂੰ ਮੈਂ ਦੱਸਣ ਲੱਗਾ, ਗਿੱਦੜ ਬਹੇ ਦਾ 100 ਸਾਲਾ ਮਨਾ ਰਹੇ ਸੀ ਅਤੇ ਮੈਂ ਉੱਥੇ ਚਲਿਆ ਗਿਆ ਕੁਦਰਤੀ, ਅਤੇ ਵੱਡੇ ਬਾਦਲ ਸਾਹਿਬ ਉਦੋਂ ਮੁੱਖ ਮੰਤਰੀ ਹੁੰਦੇ ਸੀ ਜੀ, ਅਤੇ ਮੈਨੂੰ ਆਵਾਜ਼ ਮਾਰ ਲਈ, ਕਹਿੰਦਾ ਬਾਦਲ ਸਾਹਿਬ ਇੱਕ ਮਿੰਟ ਸੁਣ ਕੇ ਦੇਖਿਓ, ਕਹਿੰਦਾ ਮੁੰਡੇ ਦੀ ਪੂਰਾ ਪੂਰਾ ਗੱਲ ਸੁਣ ਕੇ ਦੇਖਿਓ। ਮੈਂ ਸੁਣ ਲੱਗ ਗਿਆ, ਮੈਂ ਕਿਹਾ ਮੈਨੂੰ ਅੰਦਰ ਕਰਾਏਗਾ ਤੂੰ, ਉਹ ਕੁਛ ਨਹੀਂ ਹੁੰਦਾ ਤੂੰ, ਕਹਿੰਦਾ ਸੁਣਾ ਦੇ, ਕਹਿੰਦਾ ਮੈਂ ਕਿਹਾ ਚਲੋ ਜੀ ਠੀਕ ਹੈ, ਅਤੇ ਮੈਂ ਉੱਥੇ ਜਿਹੜਾ ਮੇਰਾ ਇੱਕ ਸ਼ੇਅਰ ਸੀਗਾ ਸੁਣਾਓ ਜੀ। ਹਾਂਜੀ, ਅਤੇ ਉਹ ਮੈਂ ਉਹ ਮੇਰਾ ਸ਼ੇਅਰ ਸੀ ਕਿ ਅਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ, ਅਤੇ ਪਟਾ ਹੋਵੇ ਤਾਂ ਵੱਟਾ ਕੋਈ ਮਾਰਦਾ ਨਹੀਂ, ਅਤੇ ਵੋਟਾਂ ਬਾਹਲੀਆਂ ਅਤੇ ਜਿੱਤਿਆ ਹੋਵੇ ਲੀਡਰ ਅਤੇ ਡੱਕਾ ਕਿਸੇ ਦਾ ਜੇ ਸਵਾਰਦਾ ਨਹੀਂ ਆ। ਜਦੋਂ ਇੰਨੀ ਕੁ ਗੱਲ ਆਈ ਅਤੇ ਲੋਕਾਂ ਨੇ ਤਾੜੀਆਂ ਮਾਰਤੀਆਂ ਜ਼ੋਰ ਜ਼ੋਰ ਦੀ, ਅਤੇ ਮੈਂ ਮੁੜ ਕੇ ਮੈਂ ਸੱਸਣ ਲੱਗਿਆ, ਮੈਂ ਕਿਹਾ ਜੀ ਦੇਖੋ ਮੈਂ ਜੋ ਵੀ ਦੇਖਦਾ ਨਾ ਅੱਖਾਂ ਦੇ ਨਾਲ ਮੈਂ ਦੇਖਦਾ ਉਹ ਮੈਂ ਲਿਖਦਾ ਹਾਂ, ਅਤੇ ਮੈਂ ਕਿਸੇ ਕਦੇ ਬਨੋਟੀ ਗੱਲ ਨਹੀਂ ਬਣਾਈ ਅੱਜ ਤੱਕ ਵੀ। ਅਤੇ ਉਹ ਮੁੜ ਕੇ ਮਨਪ੍ਰੀਤ ਬਾਦਲ ਵੀ ਉਹਦੇ ਨਾਲ ਹੀ ਹੁੰਦਾ ਸੀ, ਮੈਨੂੰ ਆ ਕੇ ਜਦੋਂ ਉਤਰਿਆ ਤਾਂ ਮੈਨੂੰ ਕਹਿੰਦਾ ਬਹੁਤ ਵਧੀਆ ਲਿਖਦਾ, ਕਹਿੰਦਾ ਤੂੰ ਬਹੁਤ ਵਧੀਆ ਲਿਖਦਾ। ਅੱਛਾ, ਕਦੇ ਕੋਈ ਇਸ ਤਰ੍ਹਾਂ ਹੋਇਆ ਗੀਤ ਤੁਸੀਂ ਲਿਖ ਲਿਆ? ਹਾਂਜੀ, ਲਿਖ ਕੇ ਬਾਅਦ 'ਚ ਲੱਗਿਆ ਵੀ ਨਹੀਂ ਯਾਰ ਇਹਦੇ ਨਾਲ ਜਾਂ ਤਾਂ ਜ਼ਿਆਦਾ ਕੌੜੀਆਂ ਗੱਲਾਂ ਲਿਖ ਹੋ ਗਈਆਂ, ਕਿਸੇ ਦਾ ਸ਼ਾਇਦ ਦਿਲ ਦੁਖਿਆ ਹੋਵੇ, ਲਿਖਣਾ ਨਹੀਂ ਸੀ ਚਾਹੀਦਾ, ਕਦੇ ਇਹ ਹੋਇਆ? ਕਦੇ ਹੋਇਆ ਛੱਡ ਕੇ ਮਤਲਬ ਕੀ ਹੈ ਨਾ, ਇੱਕ ਦੋ ਵਾਰੀ ਮੈਂ ਇਹ ਕਿਸੇ ਜਦੋਂ ਆਪਣੇ ਹੁਣ ਤਾਂ ਚਲੋ ਵੈਸੇ ਤਾਂ ਹੁਣ ਵੀ ਉਹ ਵੇਲਾ ਹੈਗਾ, ਪਰ ਜੋ 84 ਵੇਲੇ ਉਹਨਾਂ ਦਿਨਾਂ ਦੇ ਵਿੱਚ ਇੱਕ ਮੈਂ ਗੀਤ ਲਿਖਿਆ ਸੀ, ਹੋਕਾ ਦੇ ਗਿਆ ਨਹੀਂ ਅੱਜ ਵਣਜਾਰਾ ਅਤੇ ਚੰਦਰੇ ਜੇ ਬੋਲ ਕੱਢ ਕੇ, ਵਣਜਾਰਾ ਇੱਕ ਜਿਹੜਾ ਵਧੀਆ ਬੋਲਦਾ ਹੁੰਦਾ ਹੈ, ਹੋਕਾ ਦੇ ਗਿਆ ਨਹੀਂ ਅੱਜ ਵਣਜਾਰਾ ਅਤੇ ਚੰਦਰੇ ਜੇ ਬੋਲ ਕੱਢ ਕੇ, ਚਾਕੂ ਛੁਰੀਆਂ ਵੇਚਦਾ ਫਿਰਦਾ ਨਹੀਂ ਮਹਿੰਦੀ ਅਤੇ ਸੰਧੂਰ ਛੱਡ ਕੇ, ਪਹਿਲਾਂ ਬਗਲੀ ਦੇ ਵਿੱਚ ਪਾਈ ਫਿਰਦਾ ਸੀ ਮਹਿੰਦੀ ਅਤੇ ਸੰਧੂਰ ਡੋਰੀਆਂ, ਹੁਣ ਬਗਲੀ ਦੇ ਵਿੱਚ ਪਾਈ ਫਿਰਦਾ ਨਹੀਂ ਸਿੱਕਾ ਅਤੇ ਬਰੂਦ ਗੋਲੀਆਂ, ਇਹਦੇ ਬੋਲਾਂ 'ਚੋਂ ਮਿਠਾਸ ਕਿੱਥੇ ਉੱਡ ਗਈ ਨਹੀਂ ਗੱਲਾਂ ਕਰੇ ਚੱਬ ਚੱਬ ਕੇ, ਉਹ
ਲੋਕ ਸਵੀਕਾਰ ਕਰਦੇ ਨੇ ਕੀ ਕਰੋਗੇ ਤੁਸੀਂ ਕਹਿ ਕੇ ਵੀ ਚੰਗਾ ਲੱਗਦਾ ਜਾਂ ਮਾੜਾ ਲੱਗਦਾ, ਠੀਕ ਹੈ ਨਾ? ਮੈਂ ਮਤਲਬ ਬਹੁਤੀਆਂ ਗੱਲਾਂ ਜਿਹੜੀਆਂ ਪੰਜਾਬੀ ਦੇ ਵਿੱਚ ਹੀ ਪੰਜਾਬੀ ਦੀਆਂ ਉਹ ਨਹੀਂ ਮੈਂ ਚੰਗਾ ਲੱਗਦਾ। ਜਿਹੜਾ ਕਈ ਵਾਰੀ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਮੈਂ ਨੱਚਦਾ ਲਫ਼ਜ਼ ਕਦੇ ਮੁੰਡਿਆਂ ਵਾਸਤੇ ਨਹੀਂ ਯੂਜ਼ ਕਰਦਾ। ਕੁੜੀਆਂ ਨੱਚਦੀਆਂ, ਕੁੜੀਆਂ ਨੱਚਦੀਆਂ ਹੁੰਦੀਆਂ, ਮੁੰਡੇ ਭੰਗੜਾ ਪਾਉਂਦੇ ਹੁੰਦੇ। ਮੈਂ ਤਾਂ ਕਈ ਵਾਰੀ ਵੇਖਿਆ ਵੀ ਉਹ ਕਹਿਣਗੇ ਵੀ ਝਾਂਜਰਾਂ ਦਾ ਸ਼ੋਰ, ਹਾਂ ਇਹ ਤਾਂ ਮਤਲਬ ਸ਼ੋਰ ਤਾਂ ਉਹ ਹੈ ਜਿਹੜਾ ਸਾਡੇ ਕੰਨਾਂ ਨੂੰ ਭੈੜਾ ਲੱਗਦਾ। ਬਿਲਕੁਲ ਬਿਲਕੁਲ ਠੀਕ ਹੈ, ਜਿਹੜੀ ਚੀਜ਼ ਭੈੜੀ ਲੱਗਦੀ ਉਹ ਸ਼ੋਰ ਹੋਏਗਾ। ਹਾਂਜੀ, ਜੇ ਉਹ ਤੁਹਾਨੂੰ ਚੰਗੀ ਲੱਗਦੀ ਕਹਿੰਦੇ ਮੈਂ ਤਾਂ ਮੋਹਤ ਹੋ ਗਿਆ, ਫਿਰ ਸ਼ੋਰ ਨਾਲ ਤੁਸੀਂ ਮੋਹਤ ਨਹੀਂ ਹੋ ਸਕਦੇ। ਬਲਨੇ ਉਹ ਵੀ ਨਹੀਂ ਹੋ ਸਕਦੇ ਕਿ, ਪਰ ਕਈ ਦਫ਼ਾ ਤੁਸੀਂ ਇਹ ਦੇਖੋ ਵੀ ਗਾਇਕੀ ਵੈਸੇ ਅਸਲ 'ਚ ਜਾਂ ਲੇਖਣੀ ਉਹ ਹੈ ਜਦੋਂ ਬੰਦਾ ਸੁਣ ਰਿਹਾ ਨਾ ਤੇ ਉਹਦਾ ਸਿਰਫ ਇਕੱਲਾ ਮਾੜਾ ਜਿਹਾ ਹੱਥ ਤੇ ਥੋੜ੍ਹਾ ਜਿਹਾ ਸਿਰ ਸਕੂਨ ਆਵੇ, ਐ ਸਕੂਨ ਜਿਹਾ ਆਵੇ ਉਹ ਹੈ, ਤੇ ਜੇ ਬੰਦਾ ਹੀ ਹਿੱਲਣ ਲੱਗ ਗਿਆ ਸਾਰੇ ਦਾ ਸਾਰਾ ਤਾਂ ਫਿਰ ਉਹ ਪਤਾ ਨਹੀਂ ਹੁਣ ਮੇਰੇ ਹਿਸਾਬ ਜਨਾ ਵੀ ਕੀ ਕਹਿ ਲਓਗੇ ਤੁਸੀਂ। ਬਰਾੜ ਸਾਹਿਬ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਸਮਾਂ ਸਮਾਪਤ ਹੈ, 30 ਸੈਕਿੰਡ ਨੇ, ਕੀ ਕਹੋਗੇ ਜੀ ਅਖੀਰ 'ਚ? ਬਸ ਜੀ 30 ਸੈਕਿੰਡ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਮੇਰੇ ਵੀਰ ਲਿਖਦੇ ਨੇ ਉਹਨਾਂ ਨੂੰ ਕਹਿੰਦਾ ਵੀ ਚੰਗਾ ਲਿਖੋ, ਅਤੇ ਜਿਹੜੇ ਸੁਣਦੇ ਨੇ ਉਹਨਾਂ ਨੂੰ ਖਾਸ ਕਰਕੇ ਮੈਂ ਇੱਕੋ ਗੱਲ ਕਹੂੰਗਾ, ਜੇ ਮੈਨੂੰ ਮੋਸਟਲੀ ਲੋਕ ਪੁੱਛਦੇ ਹੁੰਦੇ ਜ਼ਿੰਮੇਵਾਰ ਕੌਣ ਹੈ, ਜ਼ਿੰਮੇਵਾਰ ਅਸੀਂ ਆਪ ਹੈ ਖੁਦ, ਜੇ ਅਸੀਂ ਉਹ ਸਵੀਕਾਰ ਕਰੀ ਜਾਂਦੇ ਹਾਂ ਤਾਂ ਚੱਲਣਗੇ, ਉਹ ਬੰਦ ਨਹੀਂ ਹੋਣਗੇ। ਜਿੱਦੇ ਤੁਸੀਂ ਸਵੀਕਾਰ ਕਰਨਾ ਬੰਦ ਕਰ ਦੇਗੇ ਆਟੋਮੈਟਿਕ ਬੰਦ ਹੋ ਜਾਣਗੇ, ਬੰਦ ਹੋ ਜਾਣਗੇ। ਬਰਾੜ ਸਾਹਿਬ ਗੱਲਾਂ ਬਾਤਾਂ ਕਰਕੇ ਦਿਲ ਤਾਂ ਨਹੀਂ ਭਰਿਆ, ਸਮਾਂ ਸਮਾਪਤ ਹੋ ਗਿਆ, ਕਿਸੇ ਦਿਨ ਫਿਰ ਖੁੱਲੀਆਂ ਗੱਲਾਂ ਕਰਾਂਗੇ। ਬਿਲਕੁਲ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਸੀ ਤੁਹਾਡਾ ਆਪਣਾ ਵੱਡਾ ਗੀਤਕਾਰ ਜਿਸ ਨੇ ਬਹੁਤ ਵੱਡੇ ਵੱਡੇ ਗੀਤ ਲਿਖੇ ਨੇ, ਗੁਰਦਾਸ ਮਾਨ ਸਾਹਿਬ ਤੱਕ ਜਿਹੜੇ ਰਿਕਾਰਡ ਹੋਏ ਨੇ ਉਹ ਮੱਖਣ ਬਰਾੜ ਆ ਸਾਡੇ ਮਹਿਮਾਨ ਸਨ। ਸਾਡੀ ਇਹ ਮੁਲਾਕਾਤ ਤੁਹਾਨੂੰ ਕਿਵੇਂ ਲੱਗੀ? ਆਪਣੀ ਕੀਮਤੀ ਰਾਏ ਸਾਡੇ ਤੱਕ ਲਿਖਤੀ ਰੂਪ ਵਿੱਚ ਜ਼ਰੂਰ ਭੇਜਿਓ, ਅਸੀਂ ਇੰਤਜ਼ਾਰ ਕਰਾਂਗੇ। ਸਮੇਂ ਦੀ ਸਮਾਪਤੀ ਹੈ, ਜਾਣ ਤੋਂ ਪਹਿਲਾਂ ਕਹਿਣਾ ਚਾਹੁੰਦਾ ਜ਼ਿੰਦਗੀ ਜਿੰਦਾ ਦਲੀ ਦਾ ਨਾਮ ਹੈ। ਕੱਲ੍ਹ ਫਿਰ ਕਿਸੇ ਨਵੇਂ ਅਤੇ ਨਵੇਕਲੇ ਪ੍ਰੋਗਰਾਮ ਨਾਲ ਹਾਜ਼ਰ ਹੋਵਾਂਗਾ, ਉਦੋਂ ਤੱਕ ਵੇਖਦੇ ਰਹੋ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ ਤੁਹਾਡੇ ਲਈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ, ਸਤਿ ਸ਼੍ਰੀ ਅਕਾਲ। ਯੂਕੇ ਸਮੇਤ ਪੂਰੇ ਯੂਰਪ ਚ ਵਸਦੇ ਪੰਜਾਬੀ ਬ੍ਰਿਟ ਏਸ਼ੀਆ ਟੀਵੀ ਦੇ ਨਾਲ ਹੁਣ ਪ੍ਰਾਈਮ ਏਸ਼ੀਆ ਟੀਵੀ ਦੇ ਵਰਲਡ ਫੇਮਸ ਪੰਜਾਬੀ ਸ਼ੋਜ਼ ਵੀ ਦੇਖ ਸਕਦੇ ਨੇ, ਜਿਵੇਂ ਪ੍ਰਾਈਮ ਡਿਸਕਸ਼ਨ, ਖਬਰ ਦੀ ਖਬਰ, ਜੱਜ ਦਾ ਵਿਚਾਰ, ਪ੍ਰਾਈਮ ਫੋਕਸ, ਪ੍ਰਾਈਮ ਵੂਮੈਨ, ਪ੍ਰਾਈਮ ਟਾਈਮ, ਪ੍ਰਾਈਮ ਜ਼ਿੰਦਗੀ, ਪ੍ਰਾਈਮ ਚਰਚਾ, ਪ੍ਰਾਈਮ ਨਿਊਜ਼ ਤੇ ਹੋਰ ਵੀ ਬਹੁਤ ਸਾਰੇ ਸ਼ੋਜ਼। ਸੋ 50 ਦੇ ਕਰੀਬ ਦੇਸ਼ਾਂ ਚ ਵਸਦੇ ਪੰਜਾਬੀਆਂ ਦੇ ਟੀਵੀ ਸੈਟਸ ਤੇ ਸਕਾਈ ਟੀਵੀ ਚੈਨਲ 743, ਵਰਜਨ ਟੀਵੀ ਚੈਨਲ 840, ਫ੍ਰੀ ਵਿਊ ਚੈਨਲ ਨੰਬਰ 264 ਤੇ 9 ਅਗਸਤ 2018 ਤੋਂ ਆਨਵਰਡਸ। ਬ੍ਰਿਟਿਸ਼ ਏਸ਼ੀਆ ਟੀਵੀ ਹੈ ਜਿੱਥੇ, ਪ੍ਰਾਈਮ ਏਸ਼ੀਆ ਟੀਵੀ ਹੈ ਉੱਥੇ।